हाँ जी माँ के इतना गेड़ा मारे हैं यार, तो पूजी गड्डी है, कई दिन हो गए। हाँ जाओ, मैं कुट के चाह बना लेनी है पहला। चल चाह तो चलो आके पी लेंगे। हाँ ठीक है जी, तुम जाओ। हाँ बस गेड़ी मार के आना माड़ा मोटा, कोई पशु विशेरे तो जी चल मार के। जाओ, तुम आके ठीक पी लो चाह। ठीक है। मना 10 मिनट आराम, बुरा आम किथे करमा चो। 1 बज गया, कुलदीप कख पाने भी भुल गया, मना आप नू पाने पैणगे, वो तो लेट हो जूगा। चल कोई गल नहीं, बथेरा टाइम हो गया बेबे नू रेस्ट करती नू, अच उसी नू कह के देखदी हां आए किन्ना क टाइम पाऊगी। बेबे इन्नी नी धुप चढ़ी पई आ, हुण तां बथेरे दिन हो गए तैनू पई नू, खड़ी हो के कख पा दे भाई, मैथों नी पैंदे हैगे, पुत बन के पा दे तू जी, कुलदीप खेत गया पुत। मैथों नी छोड़ा स्यापा हुंदा, पा दो आपदा जे पैंदे ने, पा दो इन्हां दे कख। आई कर आ देख ले, ओदे बूटां नूं आख्या थी चाके मैनू आपदे आले फड़ा दे, डोरा आले स्याणे बंदे दे चंगे लगदे ने इह। आ दे कख इन्हां दे सारा दिन बदले लै ले, सानी कही जी आई हैगी, धुप तो भी लग जूगी, चल पा देनी है फिर कुर्की करा, डिगदी पैंदी। कख पा दे के ले, आ भी पाते भाई, कोई सहारा ना होया जम्मिया का, कख ता पाते, मुंडे नु कड़ा टिकन दिंदी है, वो तो भाग गया चल खेत, मसा धुप तो निकली अज, चल हुण मैं दम लै ला, मसा पाए ने केड़ा पैंदे ने, कमजोरी वाली हो गई, चल सुक जाणगे। पाते बेबे कख, हुण हाँ पुत पाते, बैठ ना बेबे, गोहे दा ढेर लग्या पिया, ओ पथ दे। कुड़े वीर हुण तां मैं सन्नी रला के आई हां, हरा रला के आई हां, चार टोकरियां ते घट्टो घट्टी मेरा दम चढ़न वाला हो गया, फिर की हो गया बेबे, कोई सान करानी आ? जे नहीं सान कराउंदी फिर तू कर लेंदी पुत्त। चल मैं इत्थों नहीं हुंदा, थोड़ा गोला धंधा आपदा करो। पत्थे होनी आ, पत्थे होनी आ, तू नहीं टिकन कोई मंदी। नौकरानी रख लो, इन्ना पैसा लेता गा। तेरे प्यो ने आप दत्ता है पैसा, मैं लेता है मेरे काम आऊगा, घर दी की हाल है, किदे दी आई है कि जमा घर दी बर्बादी लियाती किंदरी ने, मां पुत्तां दी साडी तां सूरी ते जान टंग रखी है। पत्थे आउनिया जे कोई गरीब घर दी लई हुंदी, आ दिन नहीं देखने पैंदे सी, मां पुत्तां दी जान सूरी ते टंग रखी है, अज ही माड़ा जा आराम आया थी, अज ही भा भी बन गई, भी बुढ़ी कानू धुप सेक दे, नहीं आउंदा भी बीमार होके हटी है, भी चल कर लैण दे आराम, इहदे नाल बणियां नहीं हैगियां, जे इहदे मां प्यो नाल बने ना असल तां फेर पता लगे, जिन्ना तक आपदिआं नाल नहीं बणदियां कानू इहनां नूं मत आउंदी है। चलो भाई वेला पूरा तां करना पऊगा ही, की करा इत्थे धो लेनी आ हथ, अंदर केड़ा बड़न दंदी है, अंदर बड़न दे तू, जोड़े वो नहीं लेके जान दंदी, भी अंदर हाय हाय अंदर गोहे आए हाय, भी गोहा सटिया हो ही ना बुढ़ी तो, तानू सटिया होने बुढ़ी तो गोहा, आप ही कर लिया करो, नाले मेनू माड़ी मोटी रामदारी आ जी, साबण नाल धोला हथ, आखूगी मुस्क मारदा है, की करा किसे पासे मान नहीं, नाल ता कम कराउंदी है, नाले जे ना हथ संवार के तो मैं संवार के धो ले कना, ओ कुछ पौड़ियां चढ़दी है,
ठंडा पिया पानी जमा, चल देखी जाऊगी। मसा नबेड़िया हजे नहीं पता होर काम सिन ले। ओहो हाथ धोए सी बेबे संभाल के। हाँ धोया तो थी डिटॉल साबण ला के धो तो लेंदी, फिर मुस्क मारी आंदी रहंदी आ। ਲੈ ਵੀਰਾ ਇਨਾ ਹੱਥਾਂ ਨਾਲ ਹੀ ਤਾਂ ਮੈਂ ਧਾਰ ਚੋਣੀ ਆ, ਇਹਨਾਂ ਨਾਲ ਹੀ ਮੈਂ ਭਾਂਡੇ ਮਾਂਜਦੀ ਆ, ਸਾਰਾ ਕੰਮ ਹੀ ਕਰਦੀ ਆ। ਹੁਣ ਤੁਹਾਨੂੰ ਮੇਰੇ ਹੱਥਾਂ ਚ ਮੁਸਕ ਆਉਣ ਲੱਗੀ, ਨਾ ਦੁੱਧ ਚੋ ਨਹੀਂ ਮੁਸਕ ਆਉਂਦੀ ਸੋਨੂੰ। ਹੁਣ ਇਹ ਤੇ ਨਾ ਬੈਠੀ, ਤੂੰ ਆਪਦੇ ਮੰਜੇ ਤੇ ਵਗ ਜਾ। ਚੱਲ ਫਿਰ ਐ ਕਰ, ਵਗਦਾ ਮੈਂ ਆਪਦੇ ਮੰਜੇ ਤੇ ਜਾਂਦੀ ਆ, ਮੈਨੂੰ ਘੁੱਟ ਚਾਹ ਵੀ ਕਰ ਦੇ। ਚਾਹ ਮੈਂ ਕਾਹਦੇ ਚ ਬਣਾਵਾਂ, ਭਾਂਡੇ ਤਾਂ ਮਾਂਜਣ ਵਾਲੇ ਪੈਣੇ, ਪਹਿਲਾਂ ਭਾਂਡੇ ਮਾਂਜ ਦੇ, ਅੱਧੇ ਘੰਟੇ ਨੂੰ ਬਣਾਉਂਗੀ ਚਾਹ ਮੈਂ। ਬਣਾ ਦੇ ਵੀ ਚਾਹ, ਮੇਰੇ ਖਾਤਰ ਥੱਕ ਰੱਖੀ ਗਈ ਬੈਠੀ ਇਹ। ਆ, ਮਾਂਜਦਾ ਨਹੀਂ ਆ ਭਾਈ, ਭਾਂਡੇ ਵੀ ਰੱਖੀ ਬੈਠੀ ਆ, ਐ ਨਹੀਂ ਹੈਗਾ ਵੀ ਬੁੜੀ ਤਾਂ ਗਈ ਆ। ਚੱਲ ਉਹ ਮਾਂਜਣ ਕੀ ਕਰਾਂ, ਮਾਰਤੀ ਕੁੜੇ ਮੈਂ ਤਾਂ ਜਮੀ ਕਰ ਲੂਗੀ ਚਾਹ ਦੀ ਘੁੱਟ ਜੇ ਦੇਊਗੀ ਕਰਕੇ। ਭੋਰ ਪੰਗਲ ਪਾਣੀ ਦਿੰਦੀ ਹੈ, ਕਿਹੜੇ ਦਿੰਦੀ ਹੈ ਨੇਕੜੂ ਇਹ। ਆਏ ਹਾਏ ਲਿਆ ਕੁੜੇ ਵੀਰਾ। ਇਹਦਾ ਮੱਥਾ ਡੰਮਾ ਲੈ ਫੜ ਚੁਲਸਲਾ। ਲਿਆਈ ਆ ਇਹ ਨਾ ਮਿੱਠਾ ਭੋਰਾ ਨਾ ਚਾਹ ਹੈ ਵੀ ਤੂੰ ਦੁੱਧ ਚ ਪੱਤੀ ਪਾ ਲੈ। ਸਾਰਾ ਦਿਨ ਫੀਟੂ ਫੀਟੂ ਕਰਦੀ ਫਿਰਦੀ ਹੈ ਬੁੜੀ ਵੀ, ਆਈ ਨੀ ਅਕਲ ਆਉਂਦੀ। ਆਏ ਹਾਏ ਮੈਂ ਤਾਂ ਕਹਿੰਦੀ ਹਾਂ ਇਹਦੇ ਭਾਈਆਂ ਨਾਲ ਬਣਨ, ਇਹਦੀ ਭਰਜਾਈ ਕਰੇ ਨਾ ਇਹਦੇ ਪਿਓ ਨਾਲ, ਫਿਰ ਪਤਾ ਲੱਗੇ ਇਹਨੂੰ, ਫਿਰ ਰੜਕ ਪਵੇ ਮਾੜੀ ਮੋਟੀ। ਮੇਰੇ ਤਾਂ ਲੰਘਦੀ ਨਹੀਂ ਹੈਗੀ ਇਹ ਚਾਹ ਪੰਗਲ ਪਾਣੀ। ਜੇ ਮੇਰੇ ਮੁੰਡੇ ਨੂੰ ਮੱਤ ਆਵੇ, ਮਾੜੀਆਂ ਮੋਟੀਆਂ ਅੱਖਾਂ ਖੁੱਲ੍ਹਣ ਵੀ ਮੇਰੀ ਮਾਂ ਨਾਲ ਕੀ ਸਲੂਕ ਵਰਤਦੀ ਹੈ, ਤਾਂ ਲੋਟ ਹੈ, ਨਹੀਂ ਤਾਂ ਕੋਈ ਹੀਲਾ ਹੀ ਨਹੀਂ ਭਾਈ। ਮੁਸ਼ਕਲ ਹੈ, ਆਏ ਨਹੀਂ ਆਉਂਦੀ ਵੀ ਬੁੜੀ ਖਾਣੀ ਇੱਕ ਚੁੰਨੀ ਪਾੜੂ ਖਾਣੀ ਨਾ, ਵੀ ਸਾਡਾ ਹੀ ਹੈ ਵੀ ਦਬਾ ਦਬ ਕਰੀਏ ਕੰਮ, ਭੱਜੇ ਭੱਜੇ ਕਰੀਏ ਹੌਸਲੇ ਨਾਲ, ਸਾਰਾ ਕੰਮ ਹੀ ਮੈਥੋਂ ਕਰਾਉਂਦੀ ਹੈ। ਹਾਏ ਹਾਏ ਮੈਂ ਕਹਿੰਦੀ ਹਾਂ ਜਿਹੀ ਜੀ ਮੇਰੇ ਨਾਲ ਬਣੀ ਹੈ, ਅਹੀ ਜੀ ਤਾਂ ਕਿਸੇ ਨਾਲ ਨਾ ਬਣੇ, ਅਹੀ ਜੀ ਨਾ ਆਵੇ ਕਿਸੇ ਦੇ। ਵਾਹਿਗੁਰੂ ਵਾਹਿਗੁਰੂ ਕੀ ਬਣੂੰਗਾ, ਬੜਾ ਔਖਾ ਹੋ ਗਿਆ। ਕੁਲਦੀਪ ਵੀ ਨਹੀਂ ਆਇਆ ਖੇਤੋਂ, ਤੜਕੇ ਦਾ ਗਿਆ, ਪਤਾ ਨਹੀਂ ਰੋਟੀ ਖਾ ਕੇ ਗਿਆ, ਭੂਈ ਵਗ ਗਿਆ ਜਵਾਕ, ਉਹਨੂੰ ਕਿਹੜਾ ਵੇਲੇ ਸਿਰ ਟੁਕੜਾ ਥੱਪ ਕੇ ਦਿੰਦੀ ਹੈ। ਮਾਤੜ ਤੀ ਪਕਾ ਦਿੰਦੀ ਤੀ, ਹੁਣ ਤਾਂ ਮੈਨੂੰ ਚੁੱਲ੍ਹੇ ਤੇ ਚੜ੍ਹਨ ਨਹੀਂ ਦਿੰਦੀ ਹੈ ਕਿ ਮੁਸਕ ਹੀ ਆਉਂਦਾ। ਜਦੋਂ ਮੈਂ ਧਾਰਾਂ ਚੋਣੀ ਆ, ਗੋਹਾ ਸਿੜਦੀ ਆ, ਹੈ ਭਾਂਡੇ ਮਾਂਜਦੀ ਆ, ਉਦੋਂ ਤਾਂ ਮੁਸਕ ਨਹੀਂ ਆਉਂਦਾ ਇਹਨਾਂ ਨੂੰ, ਹੁਣ ਇਹਨਾਂ ਨੂੰ ਮੁਸਕ ਆਉਣ ਲੱਗ ਗਿਆ। ਚਲੋ ਜਿਹਾ ਜਿਹਾ ਨਰਵਾ ਹੁੰਦਾ ਕਰੀ ਜਾਂਦੇ ਆ ਭਾਈ, ਦੇਖੀ ਜਾਊਗੀ ਜਿਹੜਾ ਕੁਛ ਬਣੂਗਾ। ਉਹ ਵਿਚਾਰੀ ਮੇਰੀ ਭੈਣ ਆ ਜਾਂਦੀ ਆ ਪਤਾ ਲੈਣ, ਮੈਂ ਉਹਨੂੰ ਕਦੇ ਕੋਈ ਗੱਲ ਨਹੀਂ ਦੱਸੀ ਹੈਗੀ। ਮੈਂ ਸੋਚ ਲੈਂਦੀ ਹਾਂ ਵੀ ਕਾਹਨੂੰ ਦੱਸਣੀ ਹੈ, ਵੀ ਆਪਦਾ ਆਪ ਬਗੋਇਆ ਆਪੀ ਖੱਜਲ ਹੋਇਆ, ਵੀ ਚੱਲ ਸੁਧਰ ਜੂਗੀ ਸੁਧਰ ਜੂ ਕਦੇ ਤਾਂ, ਪਰ ਇਹ ਨਹੀਂ ਲੱਗਦੀ ਮੈਨੂੰ ਸੁਧਰ ਜੂਗੀ। ਹੈ ਮੇਰੇ ਜਾਂਦੀ ਨੂੰ ਗੋਹੇ ਦਾ ਢੇਰ ਲੱਗਿਆ ਪਿਆ ਤੀ ਯਾਰ, ਅੱਜ ਤਾਂ ਬੜੀ ਦਲੇਰੀ ਆਈ ਆਵਣ ਚ, ਗੋਹਾ ਗੋਹਾ ਪੱਥਿਆ ਪਿਆ। ਮੈਂ ਤਾਂ ਕੱਖ ਪਾਉਣੇ ਭੁੱਲ ਗਿਆ ਤੀ ਯਾਰ, ਕੱਖ ਪਾਏ ਪਏ ਨੇ ਹਨਾ। ਅਮਨ ਸੌਂ ਗਈ? ਹਾਂਜੀ ਕਾਹੇ ਕੀ ਸੀ, ਮੇਰੀ ਅੱਖ ਜੀ ਲੱਗ ਗਈ। ਧੁੱਪ ਹੈ ਵਧੀਆ ਅੱਜ ਦਾ ਹਨਾ। ਹੋਰ ਮੈਂ ਚਲ 10 ਮਿੰਟ ਪੈ ਜਾਂਦੀ। ਮਾਂ ਇਹ ਤਾਂ ਬੜੀ ਦਲੇਰੀ ਆਈ, ਗੋਹਾ ਪੱਥੇ ਪੈਣ ਵਾਲੀ ਮਾਂ ਦਿੱਤੀ ਨੇ ਕੱਖ ਅੰਡਾ ਪਾਇਆ ਪਿਆ। ਹੋਰ ਚਲ ਮੈਂ ਹੱਲੀ ਹੋ ਗਈ, ਮੈਂ ਚਲ 10 ਮਿੰਟ ਪੈ ਜਾਂਦੀ, ਮੈਂ ਚਾਹ ਬਣਾ ਲੂੰ ਤੁਹਾਡੇ ਆਏ ਤੋਂ। ਹੋਰ ਚਾਹ ਤਾਂ ਬਣਾ ਲਈ ਮੈਂ, ਕਿਹੜਾ ਪੀ ਕੇ ਮੈਂ ਆਦਾ। ਚਲ ਮੈਂ ਕਰਦੀ ਹਾਂ, ਮੈਂ ਵੀ ਚਾਹ ਦਾ ਕਰਕੇ ਆ ਗਿਆ, ਨਹੀਂ ਤਾਂ ਹੋਰ ਲਾਇਆ ਹੁੰਦਾ ਘੰਟਾ। ਲਾਈਟ ਆ ਰਹੀ ਸੀ? ਹਾਂ ਲਾਈਟ ਆ ਰਹੀ ਸੀ, ਬਾਕੀ ਮੈਨੂੰ ਕੱਖਾਂ ਦਾ ਆਈ ਸੀ ਵੀ ਕੱਖ ਪਾਉਣੇ ਹੋਣਗੇ। ਚਲ ਮੈਂ ਕੱਖ ਤਾਂ ਪਾਏ ਪਏ ਨੇ। ਬੇਬੇ ਉੱਠੀ ਨੀ ਮੈਂ, ਤਾਂ ਵਧੀਆ ਦਿਨ ਸੀਗਾ, ਧੁੱਪ ਨਿਕਲੀ ਮੈਂ ਚਾਹ ਫੜਾ ਕੇ ਆਈ ਸੀ ਜੀ, ਫੇਰ ਪੈ ਗਈ ਪੀ ਕੇ। ਅੱਛਾ ਚਲ ਮੈਂ ਦੇਖ ਕੇ ਆਉਣਾ।
ਅੱਜ ਤਾਂ ਵਧੀਆ ਹੋਇਆ ਦਿਨ, ਮਹਾਂ ਗੇੜਾ ਗੂੜਾ ਦੇ ਲਾਂਦੀ ਮਾੜਾ ਮੋਟਾ। ਪਸ਼ੂ ਵੀ ਆਰਾਮ ਨਾਲ ਬੈਠੇ ਨੇ ਧੁੱਪੇ। ਬੇਬੇ ਹਾਂ ਪੁੱਤ, ਉੱਠੀ ਨੀ ਅੱਜ, ਕਿਵੇਂ ਆ ਸਰੀਰ? ਉੱਠੀ ਆ ਪੁੱਤ, ਬਥੇਰੇ ਚਿਰ ਦੀ ਉੱਠੀ ਐ। ਹਾਂ ਹੋਰ, ਆਮਣ ਤਾਂ ਕਹਿੰਦੀ ਕਿ ਉੱਠੀ ਨੀ ਬੇਬੇ ਪਈ ਐ। ਨਾ ਪੁੱਤ, ਗੋਹਾ ਪੱਥ ਕੇ ਆਈ ਆ, ਕੱਖ ਕੰਡਾ ਪਾਇਆ ਪੁੱਤ। ਤਾਂ ਕਰਿਆ ਸਾਰਾ ਕੰਮ ਇਹ? ਹਾਂ ਪੁੱਤ, ਮੈਂ ਹੀ ਕਰੇ। ਲੈ ਦੇਖ ਲੈ, ਹੈ ਫਿਰ ਮੇਰੇ ਸਾਲੇ ਨੀ ਮੈਨੂੰ ਕਹਿੰਦੀ ਕਿ ਮੈਂ ਕਰਿਆ? ਮੈਨੂੰ ਆ ਕੇ ਕਹਿ ਕੇ ਗਈ ਸੀ, ਕਹਿੰਦੀ ਅੱਜ ਉੱਠ ਜਾ, ਕਹਿੰਦੀ ਧੁੱਪ ਵਧੀਆ ਚੜ ਰਹੀ ਹੈ, ਹੁਣ ਤਾਂ ਤੂੰ ਠੀਕ ਹੈ, ਕਹਿੰਦੀ ਕੱਖ ਕੰਡਾ ਪਾ ਦੇ। ਮੈਂ ਕਿਹਾ ਸਰੀਰ ਜਾ, ਮੈਨੂੰ ਐਂ ਲੱਗਿਆ ਜਿਵੇਂ ਵੀ ਸੇਕ ਜਾ ਲੈ ਲਾ, ਧੁੱਪ ਦਾ ਆਰਾਮ ਜਾ ਆਇਆ ਜਾਣੂਗੀ। ਅੱਜ ਹੀ ਮਾੜਾ ਜਿਹਾ ਫਰਕ ਤੀ ਮੈਨੂੰ, ਕਹਿੰਦੀ ਖੜੀ ਹੋ ਕੇ ਕੱਖ ਪਾ ਦੇ। ਫਿਰ ਭਾਈ ਕਹਿੰਦੀ ਕਿ ਗੋਹਾ ਵੀ ਪੱਥਿਆ, ਕਹਿੰਦੀ ਗੋਹਾ ਪਿਆ ਵਾੜੇ ਚ, ਗੋਹਾ ਵੀ ਪੱਥਿਆ ਨੀ ਪੁੱਤ। ਝੂਠ ਬੋਲੇ ਮੇਰੇ ਮੂਹਰੇ, ਫਿਰ ਤਾਂ ਝੂਠ ਤੋਂ ਮੈਨੂੰ ਇੰਨੀ ਨਫ਼ਰਤ ਆ ਨਾ। ਚੱਲ ਕੋਈ ਕੋਈ ਨੀ, ਨੀ ਪੁੱਤ, ਕਰ ਦਵਾਂ ਗੱਲ। ਕੋਈ ਨੀ ਪੁੱਤ, ਤੂੰ ਕੁਛ ਨਾ ਕਹੀ, ਨਾ ਤੈਨੂੰ ਕੱਖ ਪਾਉਣ ਦੀ ਲੋੜ ਤੀ, ਨਾਲੇ ਤੂੰ ਬਿਮਾਰ ਤੀ ਜਦੋਂ। ਚੱਲ ਕੋਈ ਨੀ ਪੁੱਤ, ਫਿਰ ਹੁਣ ਪਾਉਣੀ ਤੇ ਪੁੱਤ ਕੱਖ ਤਾਂ, ਤੂੰ ਖੇਤ ਗਿਆ ਹੋਇਆ ਤੀ, ਫਿਰ ਤੈਨੂੰ ਪਾਉਣੇ ਪੈਂਦੇ ਆ ਕੇ। ਕੋਈ ਗੱਲ ਨੀ ਬੇਬੇ, ਉਹ ਮੈਨੂੰ ਮਾੜੀ ਜਾਕ ਲਾ ਗਈ, ਖੇਤ ਮੇਰੇ ਲਵੇ ਸੇਵਕ ਆਇਆ ਤੀ, ਅੱਛਾ ਉਹ ਦੱਸ ਕੇ ਗਿਆ ਮੈਨੂੰ ਸਾਰਾ ਕੁਛ। ਚੱਲ ਕੋਈ ਨੀ ਪੁੱਤ, ਹਾਂ ਕਹਿੰਦਾ ਮੇਰੇ ਘਰ ਵਾਲੀ ਤਾਂ ਕਹਿੰਦਾ ਮੇਰੇ ਮਾਂ ਪਿਓ ਨੂੰ ਕਹਿੰਦਾ ਤੱਤੀ ਹਵਾ ਨੀ ਲੱਗਣ ਦਿੰਦੀ। ਮੈਂ ਸੋਚਿਆ ਮਨਾ, ਮਹਾਂ ਮੈਂ ਮੇਰੀ ਬੇਬੇ ਦਾ ਮੰਜਾ ਤੂੜੀ ਵਾਲੇ ਜਿਹੜਾ ਹਾਤਾ ਜਰਾ, ਪੁੱਤ ਮਹਾਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤਾਂ ਕਿਸੇ ਲਵੇ ਗੱਲ ਦੱਸੀ ਨਹੀਂ ਸੀ ਪੁੱਤ, ਤੂੰ ਉਹਦੇ ਲਵੇ ਕਿਤੇ ਕੋਈ ਗੱਲ ਤਾਂ ਨਹੀਂ ਕਰਤੀ। ਮੈਂ ਤਾਂ ਇਹ ਸੋਚਦੀ ਸੀ ਵੀ ਆਪਦਾ ਆਪ ਬਗੋਇਆ, ਆਪ ਹੀ ਖੱਜਲ ਹੋਇਆ। ਪੁੱਤ ਤੈਨੂੰ ਬੋਲਣ ਜੋਕਰਾ ਨਹੀਂ ਛੱਡਣਾ ਕਿਸੇ ਨੇ, ਮੇਰਾ ਜੀ ਤਾਂ ਬਥੇਰਾ ਕਰਦਾ ਵੀ ਮੈਂ ਕੁਛ ਖਾ ਕੇ ਮਰ ਜਾ, ਜਿਹਾ ਜਿਹਾ ਮੇਰੇ ਨਾਲ ਇਹ ਸਲੂਕ ਕਰਦੀ ਹੈ। ਹੈਂ, ਫਿਰ ਤੈਨੂੰ ਬੋਲਣ ਜੋਕਰਾ ਨਹੀਂ ਛੱਡਣਾ ਪੁੱਤ। ਮੈਂ ਆਪਦੇ ਮਨ ਨੂੰ ਸਮਝਾ ਲੈਂਦੀ ਹਾਂ ਵੀ ਚੱਲ ਕੋਈ ਨੀ, ਮੇਰਾ ਕੱਲਾ ਕੱਲਾ ਪੁੱਤ ਹੈ, ਜੇ ਮੈਂ ਕੁਛ ਖਾ ਕੇ ਮਰ ਗਈ ਮਗਰ ਮੇਰਾ ਪੁੱਤ ਮਰ ਜੂਗਾ, ਆਪਣਾ ਘਰ ਦਾ ਬਾਨਾ ਖਰਾਬ ਹੋ ਜੂ ਪੁੱਤ। ਕੋਈ ਨੀ ਮਾਂ, ਹੁਣ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਜਮਾ ਫਿਕਰ ਨਾ ਕਰ, ਜਮਾ ਤੈਨੂੰ ਕੰਮ ਕਰਨ ਦੀ ਲੋੜ ਨਹੀਂ। ਚੰਗਾ ਪੁੱਤ, ਹਾਂ ਹੁਣ ਮੈਂ ਕਰੂੰਗਾ ਇਹਨੂੰ, ਸਿੱਧੀ ਦੇਖਦੀ ਜਾ ਤੂੰ। ਮਹਾ ਸਾਨੂੰ ਤਾਂ ਯਾਰ ਦਾਜ ਦੀ ਮੈਨੇ ਮਾਰੀ ਜਾਂਦੀ ਰਹਿੰਦੀ ਹੈ। ਹਾਂ ਮੈਂ ਮੇਰੇ ਪੇਕਿਆਂ ਤੂੰ ਇੰਨਾ ਲਿਆਈ, ਮੈਂ ਇੰਨਾ ਲਿਆਈ, ਲਿਆਈ ਉਹ ਕਹਿੰਦਾ ਇਹ ਕਿਹੜੀ ਗੱਲ ਹੈ ਯਾਰ ਮਿਹਣੇ ਵਾਲੀ, ਕਹਿੰਦਾ ਅਗਲੇ ਨੇ ਆਪਦੀ ਕੁੜੀ ਨੂੰ ਦਿੱਤਾ ਹੈ। ਹਾਂ ਸਹੀ ਗੱਲ ਹੈ, ਬੇਬੇ ਕਹਿੰਦਾ ਬੇਬੇ ਕਿਸੇ ਕਿਤੇ ਧਰ ਕੇ ਲੈ ਜੂ, ਬਾਕੀ ਉਹਨੂੰ ਪਰੇਸ਼ਾਨ ਕਰਦੀ ਹੈ। ਹਾਂ ਗੱਲ ਤਾਂ ਸਹੀ ਹੈ ਫਿਰ ਪੁੱਤ, ਹੋਰ ਤੂੰ ਕਹਿੰਦਾ ਉਹਦੇ ਮਗਰ ਲੱਗ ਰਿਹਾ ਸਮਾਂ ਉਲਟਾ, ਹੋਰ ਆਪਾਂ ਨੂੰ ਹੀ ਦਵਾਰ ਕੇ। ਉਹ ਕਹਿੰਦਾ ਜਨਮ ਦਿੱਤਾ ਯਾਰ ਮਾਂ ਪਿਓ ਨੇ, ਕਹਿੰਦਾ ਐਂ ਨੀ ਕਰੀਦਾ ਹੁੰਦਾ, ਫੇਰ ਮੇਰੀਆਂ ਅੱਖਾਂ ਜਿਹਾ ਖੁੱਲੀਆਂ ਬੇਬੇ। ਚੱਲ ਮਾਂ ਪੁੱਤ, ਗੱਲ ਤਾਂ ਠੀਕ ਹੈ, ਹੁਣ ਤਾਂ ਤੇਰੀਆਂ ਅੱਖਾਂ ਖੁੱਲ ਗਈਆਂ। ਹਾਂ ਹੁਣ ਖੁੱਲ ਗਈਆਂ, ਕੋਈ ਗੱਲ ਨੀ ਹੁਣ ਕਰ ਦਾਂਗਾ ਇਹਦੇ ਨਾਲ ਗੱਲ, ਹੁਣ ਦਬਣ ਦੀ ਆਪਾਂ ਨੂੰ ਜਮਾਂ ਲੋੜ ਨੀ। ਨਾ ਆਪਾਂ ਕਾਹਦੇ ਵਾਸਤੇ ਦਬਣਾ ਹੈ। ਹਾਂ ਚਾਹ ਚ ਪੀ ਲਈ? ਹਾਂ ਪੀ ਲਈ ਪੁੱਤ, ਜਿਹੜਾ ਨੇਕੜੂ ਕੱਤਾ ਹੈ ਉਹਨੇ ਚੱਲ ਕੋਈ ਪਾਣੀ ਚਾਹ ਕਰਦੀ ਹੈ, ਫਿਰ ਮੈਂ ਬਣਾ ਦੂੰਗਾ ਵਧੀਆ ਜੀ। ਹੋਏ ਕੀ ਕਰੀ ਜਾਂਦੇ ਆਪਣਾ, ਫੋਨ ਜਾਇਆ ਸੀ ਜੀ, ਮੈਂ ਤਾਂ ਫੋਨ ਸੁਣ ਕੇ ਹਟੀ ਸੀ। ਅਮਨ ਮੇਰੀ ਗੱਲ ਸੁਣ, ਤੂੰ ਕਹਿੰਦੀ ਕੰਮ ਸਾਰਾ ਮੈਂ ਕਰਿਆ, ਕੰਮ ਤਾਂ ਸਾਰਾ ਯਾਰ ਬੇਬੇ ਨੇ ਕਰਿਆ, ਗੋਹਾ ਉਹਨੇ ਪੱਥਿਆ, ਹਰਾ ਉਹਨੇ ਪਾਇਆ, ਸੰਨੀ ਉਹਨੇ ਰਲਾਈ ਹੈ, ਹੈ ਮੈਨੂੰ ਝੂਠ ਮਾਰੀ ਜਾਂਦੀ ਹੈ ਤੂੰ। ਕਰਿਆ ਕੰਮ ਬੇਬੇ ਨੇ, ਮਾਰੀ ਜਾਂਦੀ ਹੈ ਝੂਠ, ਸਾਰਾ ਕੰਮ ਮੈਂ ਕੀਤਾ ਗਾ, ਭਾਲਦਾ ਬੇਬੇ ਤੋਂ ਕਮਾਂਦਰਾ। ਨਾ ਹੋਰ ਕਮਾਂਦਰਾ ਤੂੰ ਕਰਦੀ ਸੀ, ਉਦੀ ਦੀ ਬੇਬੀ ਕਰਦੀ ਹੈ, ਤੇਰੇ ਆਏ ਦਾ ਉਹਨੂੰ ਕੋਈ ਸੁੱਖ ਨਾ ਹੋਇਆ ਨਾ ਮੈਨੂੰ ਹੋਇਆ, ਤੂੰ ਤਾਂ ਇਕੱਲਾ ਦਾਜ ਦਾਜ ਕਰੀ ਜਾਂਦੀ, ਬਸ ਮੈਂ ਦਾਜ ਲਈ, ਮੈਂ ਦਾਜ ਲਈ, ਕੋਈ ਲੋੜ ਨਹੀਂ ਸਾਨੂੰ ਇਹੋ ਜਿਹੇ ਦਾਜ ਦੀ, ਸਾਨੂੰ ਕੰਮ ਵਾਲਾ ਧੀ ਪੁੱਤ ਚਾਹੀਦਾ ਤੀ, ਇਹੋ ਜਿਹਾ ਨਹੀਂ ਚਾਹੀਦਾ ਤੀ ਵੀ ਦਾਜ ਦੀ ਧੌਂਸੀ ਜਮਾਈ ਰੱਖੇ। ਕੰਮ ਕਰਨਾ ਕਰ, ਇੱਜ਼ਤ ਕਰ ਮੇਰੇ ਮਾਂ ਪਿਓ ਦੀ, ਨਹੀਂ ਕਰਨਾ ਉਹ ਤੇਰੀ ਮਰਜ਼ੀ ਹੈ, ਗੰਡੀ ਰਗੜ। ਆਪਦੀ ਮਾਂ ਮਗਰ ਲੱਗ ਕੇ ਘਰ ਨਾ ਪੱਟ ਲਈ, ਮੁੜ ਕੇ ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਮੈਂ ਤਾਂ ਤੁਰਜੂ ਪੇਕੇ। ਮੇਰੀ ਗੱਲ ਸੁਣ ਲੈ ਬਾਬਾ ਗੁਰੂ, ਮੈਨੂੰ ਤਾਂ ਲੋੜ ਨਹੀਂ ਇਹੋ ਜਿਹੇ ਰਿਸ਼ਤਿਆਂ ਦੀ, ਠੀਕ ਹੈ ਨਾ, ਅਸੀਂ ਤਾਂ ਦੋਨੇ ਮਾਂ ਪੁੱਤ ਬਥੇਰੇ ਆ, ਜਦੋਂ ਦੋਨਾਂ ਮਾਂ ਪੁੱਤਾਂ ਨੇ ਕੰਮ ਕਰਨਾ ਫਿਰ ਤੇਰੀ ਲੋੜ ਵੀ ਕੀ ਹੈ, ਹੈ ਜਿਹੋ ਜਿਹਾ ਤੂੰ ਗੁਲਗਲੇ ਦੇ ਤੇ ਉਹ ਜੀ ਗਾਂ ਵਾਲੀ ਦੇ ਦੂ, ਕੋਈ ਲੋੜ ਨਹੀਂ। ਵੱਧ ਘੱਟ ਨਾ ਬੋਲ, ਮੈਂ ਹੁਣ ਉੱਡ ਜੂ ਪੇਕਿਆਂ ਨੂੰ, ਐਡੀ ਵੀ ਕੋਈ ਗੱਲ ਨਹੀਂ ਹੈਗੀ, ਸਾਡੇ ਕਿਹੜਾ ਰੋਟੀ ਨਹੀਂ ਪੱਕਦੀ, ਅੱਖਾਂ 'ਚ ਘਸੁੰਨ ਦੇ ਰੋਵੇਂਗਾ। ਆਹੋ ਰੋਵੇਂਗਾ ਅੱਖਾਂ 'ਚ ਘਸੁੰਨ ਦੇ ਕੇ।
ਅੱਖਾਂ ਚ ਪਸੰਨ ਦੇ ਕੇ ਰੋਣ ਵਾਲੇ ਹੋਰ ਹੀ ਹੋਣਗੇ। ਨਾਲੇ ਮੇਰੇ ਮਗਰ ਫੋਨ ਫਾਨ ਨਾ ਕਰਿਓ, ਕੋਈ ਲੋੜ ਨਹੀਂ ਹੈਗੀ। ਹੁਣ ਫੋਨ ਨਹੀਂ ਕਰਦਾ ਹੈਗਾ ਮੈਂ। ਫੋਨ ਨਾ ਕਰਿਓ ਮੇਰੇ ਮਗਰ, ਤੁਹਾਨੂੰ ਕੀ ਲੋੜ ਆ ਫੋਨ ਕਰਨ ਦੀ? ਜਦੋਂ ਤੇਰੀ ਅੱਖਾਂ ਖੁੱਲ ਗਈਆਂ ਤੂੰ ਆਪੇ ਆਵੇਂਗੀ। ਵੀਰੋ ਸਾਰਾ ਕੰਮ ਹੀ ਅਸੀਂ ਮਾਂ ਪੁੱਤਾਂ ਨੇ ਕਰਨਾ ਹੈ, ਇੱਥੋਂ ਕਰਾਉਣਾ ਕੀ ਅਸੀਂ? ਲੱਗ ਜੂਗਾ ਪਤਾ, ਜ਼ਿਆਦੇ ਚੰਬਲਿਆ, ਮਾਂ ਦੀਆਂ ਪੱਕੀਆਂ ਖਾ ਲਏ, ਹੁਣ ਲੱਗਿਆ ਉਹਦੇ ਮਗਰ। ਖਾ ਲਾਂਗੇ ਮਾਂ ਦੀਆਂ ਪੱਕੀਆਂ, ਅੱਗੇ ਮਾਂ ਦੀਆਂ ਪੱਕੀਆਂ ਖਾਂਦੇ ਆ, ਐਡੇ ਮਾਂ ਨਹੀਂ ਕਰਿਆ 30 ਸਾਲਾਂ ਦੇ। ਬੇਬੇ ਹੋਰਾਂ ਆ ਕੇ ਬਹਿ ਜਾ, ਉਰੇ ਆ ਜਾ, ਕੋਈ ਲੋੜ ਨਹੀਂ ਇੱਧਰ ਜਾਣ ਦੀ ਤੈਨੂੰ, ਇੱਧਰ ਰਿਹਾ ਕਰ ਆਪਦਾ, ਦੇਖਦਾ ਹੁਣ ਕਿਹਦੀ ਹਿੰਮਤ ਆ ਤੈਨੂੰ ਇੱਧਰ ਭੇਜ ਕੇ ਦਿਖਾਵੇ ਕੋਈ। ਬੇ ਪੁੱਤ ਕੁਲਦੀਪ, ਕੀ ਰੌਲਾ ਜਿਹਾ ਪਾ ਰੱਖਿਆ ਸੀ, ਕੀ ਹੋ ਗਿਆ? ਹੋਣਾ ਕੀ ਹੈ ਬੇਬੇ, ਕਹਿੰਦੀ ਹੈ ਕਿ ਮੈਂ ਹੀ ਕਰਦੀ ਹਾਂ ਕੰਮ ਉਦਣ ਦੀ ਆਈ ਹਾਂ ਜਿੱਦਣ ਦੀ, ਹਜੇ ਵੀ ਝੂਠ ਬੋਲੀ ਜਾਵੇ, ਅੱਗੇ ਕੱਖ ਮੈਂ ਪਾਏ ਨੇ। ਲੈ ਦੱਸ ਦੇਖ ਲੈ, ਕਿੱਧਰ ਬੰਦਾ ਗਈ, ਮੰਨਤਾ ਜਾਵੇ। ਕਿੱਧਰ ਗਈ ਉਹ ਹੁਣ? ਬਾਗੀ ਹੈ ਬਾਗੀ, ਹੋਰ ਹੋਵੇ ਮੈਂ ਮਰ ਜਾ। ਬਗਤਾ ਗਈ, ਲੋਕ ਦੇਖਣਗੇ ਜਾਂਦੀ ਨੂੰ, ਬੇਇੱਜ਼ਤੀ ਹੋ ਜੂ। ਦੱਸੋ ਬੇਇੱਜ਼ਤੀ ਕਾਹਦੀ ਹੈ ਬੇਬੇ, ਜਾਣ ਦੇ ਜਾਂਦੀ ਹੁੰਦੀ ਨੇ ਇਹੋ ਜਿਹੀਆਂ, ਘਰ ਨੂੰ ਫੋਨ ਫਾਨ ਕਰਦੇ ਉਹਨੂੰ। ਫੋਨ ਮੈਂ ਨਹੀਂ ਕਰਦਾ ਫੋਨ ਫਾਨ, ਜਿੱਦਾਂ ਦਿਮਾਗ ਟਿਕਾਣੇ ਆ ਗਏ ਨਾ ਆਪ ਹੀ ਆਊ, ਦੇਖਦੇ ਆ ਕਿੰਨਾ ਕੁ ਚਿਰ ਖਵਾਉਂਦੇ ਨੇ ਮਾਂ ਪਿਓ। ਬੜਾ ਔਖਾ ਹੋ ਗਿਆ ਤਾਂ ਆਪਾਂ ਨੂੰ, ਜਿਹੜੇ ਮਾਂ ਪਿਓ ਨਾਲ ਬੰਨ ਨਾ, ਫਿਰ ਪਤਾ ਲੱਗੇ ਦੀ ਭਰਜਾਈ ਕਰੇ। ਬੇ ਜੇ ਤਾਂ ਇਹਦੀ ਮਾਂ ਹੁੰਦੀ, ਉਹ ਤਾਂ ਮੱਤ ਦਿੰਦੀ ਇਹਨੂੰ, ਹੁਣ ਇਹਦੀ ਭਰਜਾਈ ਆ ਨਿਆਣੀ, ਉਹ ਵਿਚਾਰੀ ਕੀ ਸਮਝਾਊ ਇਹਨੂੰ, ਉਹ ਤਾਂ ਆਪ ਜਵਾਕਾਂ ਵਰਗੀ ਆ। ਨਾ ਨਾ ਬੇਬੇ, ਨਿਆਣੀ ਕਿਵੇਂ, ਉਹ ਤਾਂ ਬਹੁਤ ਸਿਆਣੀ ਹੈ, ਉਹ ਤਾਂ ਇਹਦੇ ਮਾਂ ਪਿਓ ਨੂੰ ਫੁੱਲਾਂ ਵਾਂਗ ਰੱਖਦੀ ਹੈ, ਜੇ ਉਰੇ ਵਾਲਾ ਸਲੂਕ ਉੱਥੇ ਕਰਦੀ ਉਹ, ਫਿਰ ਪਤਾ ਲੱਗਦਾ ਇਹਨੂੰ, ਇਹ ਅੱਖਾਂ ਖੁੱਲਦੀਆਂ ਤਾਂ ਹੀ ਤਾਂ ਚੰਬਰ ਰਹੀ ਹੈ। ਹੈਂ ਚੱਲ ਪੁੱਤ ਤੂੰ ਐਂ ਕਰ, ਫਿਰ ਫੋਨ ਕਰ ਦੇ, ਕਿਤੇ ਇਹਦੇ ਮੰਗ ਲੱਗ ਕੇ ਆਪਣੇ ਤੇ ਕੇਸ ਕੂਸ ਕਰ ਦੇਣ। ਹਾਂ ਫੋਨ ਕਰ ਦੇਣਾ, ਹਾਂ ਫੋਨ ਕਰ ਦੇ ਪੁੱਤ, ਫੋਨ ਜ਼ਰੂਰ ਕਰ ਦੇਣਾ, ਵੀ ਭਾਈ ਆ ਰਹੀ ਆ ਆਪਦੀ ਨੂੰ ਸਾਂਭ ਲਿਓ ਹੈ ਨਾ। ਹਾਂ ਹੋਰ ਆਪਣੀ ਜਿੰਮੇ ਗੱਲ ਨਹੀਂ ਆਊਗੀ, ਅੰਦਰ ਪਿਆ ਚਾਰਜ ਲੱਗੇ, ਮੈਂ ਕਰ ਦਾਂ। ਕਰ ਦੇ ਪੁੱਤ, ਚੰਗਾ ਕਰਿਆ ਪੁੱਤ, ਆਪਣੀ ਜਿੰਮੇ ਗੱਲ ਨਹੀਂ ਆਊਗੀ। ਹੋਰ ਫਿਰ ਸੁਨੇਹਾ ਲੱਗ ਗਿਆ ਅਗਲੇ ਨੂੰ? ਹਾਂ ਲੱਗ ਗਿਆ। ਹਾਂ ਚੱਲ ਪਹੁੰਚ ਜੂਗੀ। ਕਹਿੰਦੀ ਜਸਪ੍ਰੀਤ, ਕਹਿੰਦੀ ਕੋਈ ਨੀ, ਕਹਿੰਦੀ ਮੈਂ ਸਮਝਾਉਂਗੀ, ਜੇ ਤਾਂ ਕਹਿੰਦੀ ਪਿਆਰ ਨਾਲ ਸਮਝੀ ਤਾਂ ਠੀਕ ਹੈ, ਨਹੀਂ ਕਹਿੰਦੀ ਆਪਦੇ ਹਿਸਾਬ ਨਾਲ ਸਮਝਾ ਦੇਵਾਂਗੇ ਅਸੀਂ। ਚੱਲ ਠੀਕ ਹੈ ਪੁੱਤ, ਸਿਆਣੀ ਹੈ ਕੁੜੀ, ਸਿਆਣੀ ਹੈ ਉਹ ਤਾਂ, ਹੋਰ ਸਿਆਣੀ ਗੱਲ ਕਰਦੀ ਹੈ, ਨਾ ਨਾ ਸਮਝਾ ਦੇ ਹੋਰ ਇਹਦੇ ਵਰਗੀ ਥੋੜਾ। ਹੋਰ ਚੱਲ ਬੇਬੇ ਕਰਦਾ ਮਾੜਾ ਮੋਟਾ। ਕਿਵੇਂ ਭੈਣ ਸਿੰਦਰੇ ਪਈਆਂ? ਹਾਂ ਪਈਆਂ ਭੈਣ, ਧੁੱਪ ਸੇਕਦੀਆਂ? ਬਸ ਅੱਜ ਨਿਕਲੀ ਸੀ ਧੁੱਪ ਦੀ, ਮੈਂ ਕਿਹਾ ਚੱਲ ਧੁੱਪੇ ਜੀ ਨੂੰ ਜੜਾ ਲਾ। ਚੱਲ ਉਹ ਤਾਂ ਠੀਕ ਆ ਹੁਣ, ਠੀਕ ਤਾਂ ਕਾਹਦਾ ਭੈਣੇ, ਹੋਰ ਹੀ ਜੱਬ ਛਿੜ ਗਿਆ ਸਾਡੇ ਤਾਂ। ਕੀ ਹੋ ਗਿਆ? ਨਹੀਂ ਭਾਈ ਕੀ ਦੱਸਾਂ, ਅਮਨ ਬਾਗੀ ਮੁੰਡੇ ਨਾਲ ਲੜਕੇ ਲੜਕੇ ਹੋਰ ਕੀ, ਉਹਨੂੰ ਕਾਹਦਾ ਦੁੱਖ ਸੀ, ਹੁਣ ਕੰਮ ਤਾਂ ਤੂੰ ਕਰਦੀ ਆ ਸਾਰਾ, ਉਹ ਕਾਹਦਾ ਰੁੱਸ ਕੇ ਬਾਗੀ। ਬਸ ਮੁੰਡੇ ਨੇ ਫਿਰ ਐਂ ਕਹਿਤਾ ਵੀ ਸਾਰਾ ਦਿਨ ਮੇਰੀ ਮਾਂ ਕੰਮ ਕਰੀ ਜਾਂਦੀ ਹੈ। ਆਹੋ ਫਿਰ ਸੱਚੀ ਗੱਲ ਕਹਾਉਂਦੀਆਂ ਨੀ? ਹਾਂ ਕਹਾਉਂਦੀਆਂ ਨੀ ਸੱਚੀ ਗੱਲ, ਕੋਈ ਨੀ ਆਪੇ ਆ ਜੂਗੀ। ਅੱਜ ਗਈ ਆ? ਅੱਜ ਹੀ ਗਈ ਆ ਭੈਣੇ। ਕੋਈ ਗੱਲ ਨੀ ਭੈਣੇ, ਬਾਹਲਾ ਚਿਰ ਕੋਈ ਨੀ ਰੱਖਦਾ, ਆਪੀ ਆ ਜੂਗੀ ਜਦੋਂ ਭਰਜਾਈ ਨੇ ਨੱਕ ਬੁੱਲ ਕੱਢੇ। ਆ ਦੇਖ ਲਈ 2 ਦਿਨਾਂ ਨੂਰੀ ਹਿਣਕਦੀ, ਸਾਰਾ ਕੰਮ ਤਾਂ ਤੂੰ ਕਰਦੀ ਆ, ਉਰੇ ਵਾਲੀ ਮੌਜ ਕਿੱਥੇ ਆ? ਜਦੋਂ ਤੇਰੇ ਨਾਲ ਨੀ ਕੱਟਿਆ ਗਿਆ, ਭਰਜਾਈ ਨਾਲ ਕਿੱਥੋਂ ਕੱਟ ਲੂ? ਕੱਟਣ ਵਾਲੀ ਤਾਂ ਕਿੱਥੇ ਆ ਭੈਣੇ, ਕਰਤਾ ਆਪਦੀ ਭਰਜਾਈ ਨੂੰ ਫੋਨ ਕੁਲਦੀਪ ਨੇ, ਮੈਂ ਉਹਦੀ ਕਹਿਤਾ ਸੀ, ਮੈਂ ਕਿਹਾ ਹੁਣੀ ਕਰ ਦੇ ਇਹਦੇ ਪਹੁੰਚਣ ਤੋਂ ਪਹਿਲਾਂ। ਠੀਕ ਹੈ, ਵਧੀਆ ਬੋਲੀ ਵਿਚਾਰੀ, ਉਹ ਕਹਿੰਦੀ ਕੋਈ ਨੀ ਸਮਝਾਵਾਂਗੇ ਅਸੀਂ, ਬਾਕੀ ਭਾਈ ਫੇਰ ਪਤਾ ਲੱਗੂਗਾ। ਕੋਈ ਗੱਲ ਨੀ ਭੈਣੇ, ਸੋਚ ਕਰਨ ਦੀ ਕੋਈ ਲੋੜ ਨਹੀਂ, ਜੇ ਬਾਹਲਾ ਕੰਮ ਹੁੰਦਾ ਕਿਸੇ ਵੇਲੇ ਉਡੀਕੇ ਮੜੀਕੇ ਮੈਨੂੰ ਸੱਦ ਲਿਆ ਕਰ, ਪਹਿਲਾਂ ਵੀ ਤੁਸੀਂ ਉਹੀ ਕਰਦੇ ਸੀ ਮਾਂ ਪੁੱਤ, ਪਹਿਲਾਂ ਕਿਹੜਾ ਉਹ ਕੰਮ ਕਰਕੇ ਘੀਆਂ ਲਾਉਂਦੀ ਸੀ ਇੱਥੇ। ਹਾਂ ਭੈਣੇ, ਆਪੀ ਮੈਂ ਮੁੰਡੇ ਨੂੰ ਟੁਕੜੇ ਸੱਪ ਕੇ ਦਿੰਦੀ ਸੀ, ਕਦੇ ਵੇਲੇ ਸਿਰ ਰੋਟੀ ਨੀ ਪਕਾ ਕੇ ਦਿੱਤੀ ਜਵਾਕ ਨੂੰ। ਹਾਂ ਹੁਣ ਥੋੜੇ ਜਿਹੇ ਦਿਨਾਂ ਦੀ ਮੈਂ ਠੀਕ ਸੀ, ਤੇ ਕਹਿੰਦੀ ਹੈ ਕਿ ਅੱਜ ਤਾਂ ਧੁੱਪ ਨਿਕਲਿਆ ਹੀ, ਅੱਜ ਤਾਂ ਉੱਠ ਖੜ,
ਸੰਨੀਆਂ ਕਰ ਦੇ, ਜੇ ਸੰਨੀ ਕਰਕੇ ਹਟੀ ਮਾਲਾ ਚੱਲ ਹੁਣ ਦਾਮ ਜਾ ਲੈ ਲੈਣੀ ਆ। ਗੋਹਾ ਪੱਥਿਆ ਵਾੜੇ ਚ, ਫਿਰ ਗੋਹਾ ਵੀ ਭੈਣੇ ਪੱਥਿਆ ਈ, ਜੇ ਗੋਹਾ ਪੱਥ ਕੇ ਆਈ ਬੈਠਣ ਜੇ ਲੱਗੀ ਹੱਥ ਧੋ ਲੈ ਸਵਾਰ ਕੇ ਸਾਬਣ ਨਾਲ। ਮੈਂ ਕਿਹਾ ਧੋ ਲੈ, ਐਡੀ ਬੋਲੀ ਨੀ ਹੈਗੀ, ਮੈਂ ਤੇਰੀ ਕਰੀ ਹੋਈ ਆ, ਔਂਗਲੀ ਤੇ ਨਚਾਉਂਦੀ ਆ ਸੋਨੂੰ। ਹਾਂ ਜੇ ਮੈਂ ਆਖਿਆ ਮੈਂ ਘੁੱਟ ਚਾਹ ਦੀ ਕਰਦੇ, ਚਾਹ ਕਰ ਦੇਣੀ ਆ, ਕਹਿੰਦੀ ਉੱਥੇ ਬਹਿ ਜਾ ਪਹਿਲਾਂ ਭਾਂਡੇ ਮਾਂਜ ਦੇ। ਮੈਂ ਕਿਹਾ ਚੱਲ ਬਹਿ ਜਾਣੀ ਆ ਭਾਈ। ਫਿਰ ਆਪ ਕੀ ਕਰਦੀ ਆ? ਆਪ ਕੀ ਕਰਨਾ ਸੀ, ਫੋਨ ਤੇ ਠੁੰਗਾ ਮਾਰੀ ਜਾਂਦੀ ਬਸ। ਨਹੀਂ ਭੈਣੇ ਮੈਂ ਚੰਗਾ ਭਲਾ ਮੂਸੇ ਤਾਂ ਸਾਕ ਕਰਾਉਂਦੀ ਸੀ, ਉਦੋਂ ਤੁਸੀਂ ਤਾਂ ਲੈਣ ਦੇਣ ਦੇ ਚੱਕਰਾਂ ਚ ਫਸ ਗਏ, ਉਦੋਂ ਤੁਸੀਂ ਲੈਤਾ ਨੀ ਸਾਕ ਮੇਰੇ ਹੱਥੋਂ, ਲੈ ਲੈਂਦੇ ਵਧੀਆ ਰਹਿੰਦੇ। ਹਾਂ ਭੈਣੇ ਗੱਲ ਇੰਨੀ ਵਧੀਆ ਕੁੜੀ ਸੀ ਨਰਮਾ, ਸੱਚੀ ਫਸ ਗਏ ਭੈਣੇ ਅਸੀਂ ਤਾਂ ਫਸ ਗਏ। ਹੋਰ ਸਾਰਾ ਟੱਬਰ ਉਂਗਲੀ ਤੇ ਚੱਕਰ ਰੱਖਿਆ, ਨਾ ਉਧਰ ਦੇ ਨਾ ਉਧਰ ਦੇ। ਹਾਂ ਇਹ ਫਿਰ ਐਂ ਕਰਦੀਆਂ ਨੇ ਨਾ, ਜਿਹੜੀਆਂ ਮਾੜਾ ਜਿਹਾ ਦਾਜ ਬਦਲੇ ਆਉਂਦੇ ਨੇ ਫਿਰ ਐਂ ਕਰਦੀਆਂ। ਹੋਰ ਭੈਣੇ ਗਲਤੀ ਤਾਂ ਸਭ ਤੋਂ ਬਹੁਤ ਵੱਡੀ ਹੋ ਗਈ, ਹਜੇ ਵੀ ਮੈਂ ਕਹਿੰਦੀ ਹਾਂ ਜੇ ਪੇਕਿਆਂ ਦੇ ਸਮਝਾਏ ਤੋਂ ਸਮਝ ਜੇ ਤਾਂ ਵੀ ਲੋਟ ਹੈ, ਨਹੀਂ ਤਾਂ ਬਹੁਤ ਔਖਾ ਹੋ ਜੂ ਸਾਨੂੰ। ਹੋਰ ਔਖਾ ਤਾਂ ਹੋ ਹੀ ਗਿਆ ਮੁੰਡੇ ਨੂੰ, ਤਾਂ ਮੈਂ ਇਹ ਕਿਹਾ ਸੀ ਮਹਾਂ ਫੋਨ ਕਰਦੇ ਕਿਤੇ ਹੋਰ ਚੱਕ ਦੇ ਮਹਾਂ ਜਾ ਕੇ ਉਹਨਾਂ ਨੂੰ ਕਿਤੇ ਹੋਰ ਕੇਸ ਕਰ ਦੇਣ। ਹਾਂ ਪਤਾ ਹੀ ਨਹੀਂ ਹੁੰਦਾ ਅਗਲੇ ਦਾ ਤੱਤੇ ਕੋ, ਹਾਂ ਜਾ ਕੇ ਲਾ ਦੇ ਬੱਤੀਆਂ। ਹੋਰ ਅਸੀਂ ਦਾ ਕੀ ਪਤਾ ਭਾਈ, ਕੋਈ ਭਰੋਸਾ ਨਹੀਂ ਹੈਗਾ। ਨਾ ਨਾ ਸਾਡੇ ਨਾਲ ਤਾਂ ਭੈਣੇ ਉਹ ਗੱਲ ਹੋ ਗਈ, ਛੱਡਦਾ ਕੋੜੀ ਹੈ ਖਾਂਦਾ ਕਲੰਕੀ ਹੈ ਸੱਪ ਦੇ ਮੂੰਹ ਚ ਕਿਲਲੀ ਹੈ, ਉਹੀ ਗੱਲ ਹੈ ਭੈਣੇ। ਕੋਈ ਗੱਲ ਨੀ ਤੂੰ ਸੋਚ ਨਾ ਕਰ, ਜੇ ਕੋਈ ਕੰਮ ਧੰਦੇ ਦੀ ਲੋੜ ਹੋਈ ਤਾਂ ਮੈਨੂੰ ਬੋਲ ਮਾਰਦੀ। ਚੰਗਾ ਚੰਗਾ ਭੈਣੇ, ਹਾਂ ਚੰਗਾ ਲਾ ਦੀ ਸੁਨੇਹਾ ਕਿਸੇ ਦੇ ਹੱਥ। ਕੋਈ ਨੀ ਚਾਹ ਬਣਾ ਲੈਣੀ ਆ। ਨਾ ਨਾ ਬਸ ਚੰਗਾ ਭੈਣੇ, ਚੰਗਾ। ਚੱਲ ਇਹੀ ਚੰਗੀ ਹੈ ਜਿਹੜੀ ਮਾੜਾ ਮੋਟਾ ਗੇੜਾ ਮਾਰ ਜਾਂਦੀ ਆ ਵਿਚਾਰੀ, ਜੇ ਇਹਦੇ ਹੱਥੋਂ ਸਾਖ ਲੈ ਲੈਂਦੇ ਨਾਲ ਗਰੀਬ ਘਰ ਦੀ ਕੁੜੀ ਤੀ ਪੈਰਾਂ ਥੱਲੇ ਹੱਥ ਦਿੰਦੀ ਹੈ, ਉਦੋਂ ਅਸੀਂ ਨੀ ਮੰਨੇ, ਐਵੇਂ ਡੋਬ ਕੇ ਧਰਤੀ। ਵਾਹ ਕਰੋ ਇਹ ਪਰਮਾਤਮਾ। ਭੈਣ ਤੁਰੀ ਹੁੰਦੀ ਆ, ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਬਈ, ਹੋਰ ਠੀਕ ਹੋ ਬਈ? ਹਾਂ ਠੀਕ ਠਾਕ। ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ। ਹੋਰ ਬਈ ਸਾਰੇ ਠੀਕ ਠਾਕ ਸੀ? ਹਾਂ ਬਈ ਸਾਰੇ ਠੀਕ ਠਾਕ ਸੀ, ਵਧੀਆ। ਬਈ ਜਸਪ੍ਰੀਤ ਨਹੀਂ ਦਿੰਦੀ ਕਿਤੇ? ਜਸਪ੍ਰੀਤ ਅੰਦਰ ਹੈ। ਪਰਨੀਤਾ ਜਾ ਪੁੱਤ, ਤੇਰੀ ਮੰਮਾ ਨੂੰ ਲੈ ਕੇ ਆ। ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਹੋਰ ਅਮਨ ਭੈਣੇ ਕਿਵੇਂ ਆ? ਠੀਕ ਠਾਕ ਵਧੀਆ। ਹੋਰ ਸਾਰੇ ਠੀਕ ਸੀ ਉੱਥੇ? ਸਾਰੇ ਠੀਕ ਠਾਕ ਵਧੀਆ। ਕੀ ਗੱਲ ਹੋ ਗਈ ਅਮਨ, ਬਿਨਾ ਦੱਸੀ ਆ ਗਈ ਭੈਣੇ, ਖੈਰ ਸੁੱਖ ਘਰੇ? ਖੈਰ ਸੁੱਖ ਤਾਂ ਕਾਦੀ ਆ ਭਾਬੀ। ਕੀ ਗੱਲ ਹੋ ਗਈ ਭੈਣੇ, ਉਦਾਸ ਜੀ ਲੱਗਦੀ ਆ। ਕੀ ਗੱਲ ਹੋਣੀ ਸੀ ਬਈ, ਪਹਿਲਾਂ ਤਾਂ ਕੱਲੀ ਬੁੜੀ ਲੜਦੀ ਸੀ ਮੇਰੇ ਨਾਲ, ਹੁਣ ਤਾਂ ਕੁਲਦੀਪ ਵੀ ਮਾਂਗਰ ਲੱਗ ਗਿਆ, ਦੋਨੇ ਮਾਂ ਪੁੱਤਾਂ ਨੇ ਏਕਾ ਕਰ ਰੱਖਿਆ ਮੈਨੂੰ। ਅੱਜ ਤਾਂ ਮੈਨੂੰ ਕਹਿੰਦਾ ਘਰੋਂ ਨਿਕਲ ਜਾ ਮੇਰਿਓ, ਹਾਰ ਕੇ ਮੈਨੂੰ ਆਉਣਾ ਪਿਆ। ਅੱਛਾ, ਬਾਈ ਨੇ ਇਹ ਗੱਲ ਕਹਿਤੀ? ਬਾਈ ਤਾਂ ਖੈਰ ਇਹੋ ਜਿਹਾ ਹੈ ਨਹੀਂ ਵੀ ਮਾਂ ਦੇ ਮਾਂਗਰ ਲੱਗ ਜੂ, ਨਾ ਮਾਸੀ ਇਹੋ ਜੀ। ਨਾ ਨਾ ਭਾਬੀ, ਹੁਣ ਤਾਂ ਮਾਂ ਦੇ ਮਾਂਗਰ ਲੱਗ ਰਿਹਾ ਉਹ। ਅੱਛਾ ਚਲ ਕੋਈ ਗੱਲ ਨਹੀਂ ਅਮਨ, ਫਿਰ ਕੀ ਹੋ ਗਿਆ? ਜੋ ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਘਰਾਂ 'ਚ, ਹੈ ਐਂ ਥੋੜੀ ਹੁੰਦਾ ਵੀ ਆਪਾਂ ਰੁੱਸ ਕੇ ਆ ਜਾਈਏ, ਤੂੰ ਸਾਨੂੰ ਫੋਨ ਕਰ ਲੈਂਦੀ ਅਸੀਂ ਆਪ ਸਮਝਾ ਦਿੰਦੇ। ਹੋਰ ਅਸੀਂ ਆ ਜਾਂਦੇ ਉੱਥੇ। ਹੋਰ ਬਈ ਐਂ ਰੋਜ਼ ਰੋਜ਼ ਨਹੀਂ ਸੁਣਿਆ ਜਾਂਦਾ, ਹੁਣ ਉਹ ਤਾਂ ਰੋਜ਼ ਕਹਿ ਦਿੰਦੇ ਨੇ ਘਰੋਂ ਨਿਕਲ ਜਾ ਘਰੋਂ ਨਿਕਲ ਜਾ। ਚਲ ਕੋਈ ਗੱਲ ਨਹੀਂ, ਅਸੀਂ ਕਰਾਂਗੇ ਗੱਲ। ਕੋਈ ਗੱਲ ਨਹੀਂ ਭੈਣੇ, ਮੈਂ ਸਮਝਾਉਂਗਾ ਕੁਲਦੀਪ ਨੂੰ, ਤੂੰ ਫਿਕਰ ਨਾ ਕਰ। ਬਾਈ ਉਹ ਸਮਝਣ ਵਾਲੇ ਕਿੱਥੇ ਨੇ, ਮੈਂ ਤਾਂ ਇੱਕ ਪਾਸਾ ਹੀ ਕਰੂੰਗੀ ਹੁਣ, ਮੈਂ ਤਾਂ ਤਲਾਕ ਹੀ ਲਊਂਗੀ। ਨਾ ਨਾ ਅਮਨ, ਤਲਾਕ ਕਿਉਂ ਲੈਣਾ ਗਾ ਵੀਰੇ, ਗੱਲ ਵਧਾਏ ਤੋਂ ਵੱਧ ਜਾਂਦੀ ਹੁੰਦੀ ਆ, ਸੁਲਝਾਏ ਤੋਂ ਸੁਲਝ ਜਾਂਦੀ ਹੁੰਦੀ ਆ, ਇੰਨੀ ਗੱਲ ਦਾ ਵਾਧਾ ਨਹੀਂ ਵਧਾਈਦਾ ਹੁੰਦਾ, ਅਸੀਂ ਆਪ ਹੀ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਤੂੰ ਮਾੜੀ ਜੀ ਸ਼ਾਂਤੀ ਰੱਖ। ਨਾ ਨਾ ਭਾਬੀ ਉਹ ਨਹੀਂ ਸਮਝਦੇ। ਚਲ ਕੋਈ ਗੱਲ ਨਹੀਂ ਅਮਨ, ਸੋਚਣਾ ਕਰ ਤੂੰ, ਅਸੀਂ ਕਰਾਂਗੇ ਸਰ ਗੱਲਬਾਤ, ਠੀਕ ਆ? ਚੱਲ ਆ ਜਾ ਤੂੰ, ਅੰਦਰ ਹੀ ਆ ਜਾ, ਨਾਲੇ ਕੱਪੜਾ ਲੀੜਾ ਬਦਲ ਲਾ, ਮੈਂ ਚਾਹ ਧਰਦੀ ਹਾਂ ਜੀ। ਇਹਨੇ ਜਵਾਕੋ ਤੁਸੀਂ ਪਰੇ ਖੇਡ ਲਓ, ਰੌਲਾ ਪਾਈ ਜਾਂਦੇ। ਮੇਰੀ ਗੱਲ ਸੁਣਿਓ, ਸਾਰੀ ਗਲਤੀ ਆਪਣੀ ਕੁੜੀ ਚ ਆ ਗਈ। ਕਿਉਂ, ਕੀ ਗੱਲ ਹੋ ਗਈ? ਸੀਗਾ ਬਾਈ ਨੇ, ਅੱਛਾ ਫੋਨ ਆਇਆ ਸੀਗਾ ਜਦੋਂ ਅਸੀਂ ਉੱਥੋਂ ਤੱਕੀ ਸੀ, ਅੱਛਾ ਉਦੋਂ ਬਾਈ ਨੇ ਜਦੋਂ ਘਰੋਂ ਤੁਰਿਆ ਫੋਨ ਕਰਿਆ ਸੀ। ਹੈਲੋ ਹੈਲੋ, ਹਾਂ ਬਈ ਜਸਪ੍ਰੀਤ ਭੈਣ ਬੋਲਦੀ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਈ, ਹੋਰ ਕਿਵੇਂ, ਠੀਕ ਹੋ? ਹਾਂ ਠੀਕ ਹੈ ਬਈ, ਮੈਂ ਤਾਂ ਫੋਨ ਕਰਿਆ ਸੀ, ਮੈਂ ਕਿਹਾ ਆਵਣ ਆ ਰਹੀ ਹੈ। ਅੱਛਾ ਕਿਵੇਂ, ਖੈਰ ਸੁੱਖੀ ਆ?
ਨਾ ਖੈਰ ਸੁੱਖ ਤਾਂ ਕਾਹਦੀ ਲੜ ਕੇ ਆਈ ਹੈ ਮੇਰੇ ਨਾਲ। ਅੱਛਾ ਇਹੋ ਜਿਹੀ ਕੀ ਗੱਲ ਹੋ ਗਈ? ਗੱਲ ਕੀ ਹੋਣੀ ਸੀ, ਬਸ ਤੁਹਾਨੂੰ ਦੱਸਿਆ ਨਹੀਂ ਸੀ ਕਦੇ, ਬਹੁਤ ਜਲਦੀ ਪਰੇਸ਼ਾਨ ਕਰਦੀ ਆਉਂਦੀ ਇਹਦੇ ਨਾਲ ਹੀ ਮੈਂ ਰਾ ਰਿਹਾ ਸੀਗਾ। ਮੇਰੀ ਤਾਂ ਅੱਖਾਂ ਜੀ ਹੁਣ ਖੁੱਲ ਗਈਆਂ, ਕੰਮ ਆਰਤਾ ਜਮਾ ਟੱਕਾ ਨਹੀਂ ਤੋੜਦੀ, ਬੇਬੇ ਤੋਂ ਕਰਾਉਂਦੀ ਆ ਸਾਰਾ। ਅੱਛਾ ਜੀ, ਹੋਰ ਹੁਣ ਫਿਰ ਤੁਸੀਂ ਪਹਿਲਾਂ ਦੱਸਣਾ ਤਾਂ ਹੈਗਾ ਸੀ ਸਾਨੂੰ। ਬਸ ਉਹੀ ਨਹੀਂ ਗੱਲ ਕਰੀ ਬਾਈ ਕਦੇ ਵੀ, ਚੱਲ ਕੋਈ ਨਹੀਂ ਹੋ ਜੂਗੀ ਲੋਟ, ਹੋ ਜੂਗੀ ਲੋਟ। ਤੇ ਲੈ ਮਾਸੀ ਤਾਂ ਬਚਾਰੀ ਹੁਣ ਕੰਮ ਵਰਦੀ ਹੈ, ਹੋਰ ਹੁਣ ਉਹ ਤਾਂ ਬਤਰੀ ਕਹਿੰਦੀ ਮਾੜੀ ਗੱਲ ਹੈ ਕੰਮ ਦੀ। ਚੱਲ ਕੋਈ ਤੁਸੀਂ ਮਾੜਾ ਮੋਟਾ ਸਮਝਾ ਦਿਓ, ਪੱਲੇ ਪਊ ਕੁਛ। ਨਾ ਨਾ ਕੋਈ ਗੱਲ ਨਹੀਂ ਵੀਰੇ, ਅਸੀਂ ਸਮਝਾ ਮਾਦੇ ਉਹਨੂੰ, ਠੀਕ ਹੈ? ਤੁਸੀਂ ਸੋਚਣਾ ਬਦਲ ਜਮਾ ਵੀ ਅਸੀਂ ਆਪ ਹੀ ਛੱਡ ਜਾਾਂਗੇ, ਤੂੰ ਬੈਠ ਦੀ ਨਹੀਂ ਤਾਂ। ਠੀਕ ਹੈ ਬਈ, ਹਾਂ ਪਿਆਰ ਦੀ ਸਮਝਾ ਦਾਂਗੇ ਉਹਨੂੰ, ਜੇ ਠੀਕ ਪਿਆਰ ਨਾਲ ਸਮਝੂ, ਪਿਆਰ ਨਾਲ ਨਹੀਂ ਅਸੀਂ ਆਪਦੇ ਹਿਸਾਬ ਨਾਲ ਸਮਝਾਵਾਂਗੇ, ਠੀਕ ਹੈ ਬਈ? ਠੀਕ ਹੈ, ਜਮਾ ਸੋਚਣਾ ਕਰਦੇ, ਠੀਕ ਹੈ। ਕਹਿੰਦਾ ਭੈਣੇ ਆਹ ਗੱਲ ਆ ਗਈ, ਕਹਿੰਦਾ ਸਾਨੂੰ ਮਾਂ ਪੁੱਤਾਂ ਨੂੰ ਬਹੁਤ ਜਿੱਦਾਂ ਦੀ ਆਈ ਆ ਉਦਾਂ ਦਾ ਹੀ ਤੰਗ ਕਰਕੇ ਸੀ, ਤਾਂ ਸਾਨੂੰ ਕਦੇ ਕੁਛ ਦੱਸਿਆ ਹੀ ਨਹੀਂ ਹੈਗਾ। ਮੈਨੂੰ ਤਾਂ ਆਪ ਨਹੀਂ ਕਦੇ ਫੋਨ ਕਰਿਆ ਕੁਲਦੀਪ ਨੇ, ਕਰਿਆ ਹੀ ਨਹੀਂ, ਕਹਿੰਦੇ ਅਸੀਂ ਦੱਸਿਆ ਹੀ ਨਹੀਂ ਵੀ ਚੱਲ ਕੀ ਕਰਨਾ ਹੈਗਾ, ਵੀ ਚੱਲ ਕਾਹਨੂੰ ਕਾਹਦੇ ਪਿੱਛੇ ਕਾਹਦੇ ਪਿੱਛੇ, ਨਹੀਂ ਗੱਲ ਦਾ ਵਾਧਾ ਵੱਧ ਜਾਂਦਾ ਹੈਗਾ। ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈਗਾ, ਗੋਹਾ ਕੂੜਾ ਵੀ ਮਾਸੀ ਕਰਦੀ ਹੈ ਵਿਚਾਰੀ, ਰੋਟੀ ਵੀ ਬਾਈ ਨੂੰ ਉਹੀ ਲਾ ਕੇ ਦਿੰਦੀ ਹੈ, ਤਾਂ ਰੋਟੀਆਂ ਵੀ ਨਹੀਂ ਲਾ ਕੇ ਦਿੰਦੀ, ਕਹੂਗੀ ਮੈਨੂੰ ਵੀ ਪੱਕੀਆਂ ਪਕਾਈਆਂ ਮਿਲਣ, ਹੈ ਐਂ ਫਿਰ ਹੁਣ ਕਿਵੇਂ ਚੱਲੂਗਾ ਕੰਮ? ਐਂ ਤਾਂ ਲੋਟ ਨਹੀਂ ਆਉਣਾ, ਚੰਗੇ ਪਏ ਨੇ ਵਿਚਾਰੇ ਉਹ ਤਾਂ ਮਾਂ ਪੁੱਤਾਂ, ਮਾਸੀ ਵਿਚਾਰੀ ਨੇ ਕਦੇ ਅੱਜ ਤੱਕ ਦੱਸਿਆ ਹੀ ਨਹੀਂ, ਬਾਈ ਨੂੰ ਵੀ ਨਹੀਂ ਦੱਸਿਆ ਸੀ ਕਦੇ ਵੀ ਮੈਨੂੰ ਤੰਗ ਕਰਦੀ ਹੈ ਤੇਰੇ ਮਗਰੋਂ, ਉਹ ਤਾਂ ਖੇਤ ਵਗ ਜਾਂਦਾ ਹੈ, ਆਏ ਨੂੰ ਸਾਰਾ ਕੰਮ ਕਰਿਆ ਕਹਿੰਦਾ, ਕਹਿ ਦਿੰਦੀ ਹੈ ਮੈਂ ਕੀਤਾ ਗਾ। ਮਾਸੀ ਨੇ ਹੁਣ ਦੱਸਤਾ ਭਾਈ ਬਾਈ ਨੂੰ ਹੁਣ ਗੱਲ ਵਧਣੀ ਸੀ, ਠੀਕ ਹੈ ਚਲੋ ਕਰਦੇ ਹਾਂ, ਕੋਈ ਐਂ ਤਾਂ ਨਹੀਂ ਹਿਸਾਬ ਚਾਉਣੀ ਗੱਲ, ਪਿਆਰ ਨਾਲ ਤਾਂ ਸਮਝਣ ਵਾਲੀ ਹੈ ਨਹੀਂ ਆਪਣੀ ਕੁੜੀ, ਚੱਲ ਦੇਖਦੇ ਹਾਂ ਕੋਈ ਨਹੀਂ। ਹੋ ਆ ਗਿਆ ਬਾਪੂ, ਮੈਂ ਕਰਕੇ ਆਉਂਦੀ ਹਾਂ, ਚੰਗਾ ਗੱਲਬਾਤ, ਤੁਸੀਂ ਧਿਆਨ ਰੱਖਿਓ। ਹਾਂ ਕਰ ਲਾ। ਅਮਨ ਨਾ ਵੀ ਬਾਪੂ ਜੀ ਮੇਰੀ ਗੱਲ ਸੁਣੋ, ਮੈਂ ਤੁਹਾਡਾ ਮੰਜਾ ਲਿਆ ਕੇ ਬੋਚ ਕੇ ਦਿਨ ਇੱਥੇ ਰੱਖ ਦੇਣਾ ਲੰਘਾ ਤੂੜੀ ਵਾਲੇ 'ਚ, ਹਾਂ ਉਹਨੂੰ ਪਤਾ ਨਾ ਲੱਗੇ ਇੱਧਰ ਹੀ ਵਗ ਜਾਓ ਤੁਸੀਂ। ਲਓ ਬਾਪੂ ਜੀ ਇੱਥੇ ਬਹਿ ਜਾਓ, ਉਹਨੂੰ ਪਤਾ ਨਾ ਲੱਗੇ, ਤੁਸੀਂ ਕਿਹੋ ਮੇਰਾ ਤਾਂ ਉਰੇ ਹੁੰਦਾ ਭਾਈ ਮੰਜਾ, ਮੈਨੂੰ ਤਾਂ ਅੰਦਰ ਵੜਨ ਨਹੀਂ ਦਿੰਦੀ, ਠੀਕ ਹੈ? ਹੋਰ ਭਾਬੀ ਹਲੇ ਬਾਪੂ ਆਇਆ ਨੀ? ਬਾਪੂ ਤਾਂ ਆ ਗਿਆ ਵੀਰੇ, ਉਹ ਤਾਂ ਉਧਰ ਹੀ ਹੁੰਦੇ ਨੇ। ਉਧਰ ਕਿੱਧਰ? ਤੂੜੀ ਵਾਲੇ ਚ ਹੁੰਦਾ ਉਹਨਾਂ ਦਾ ਮੰਜਾ। ਤੂੜੀ ਵਾਲੇ ਚ? ਹੋਰ ਖੰਘ ਜੀ ਵਾਲੀ ਆ ਉਹਨਾਂ ਨੂੰ, ਥੁੱਕਦੇ ਰਹਿੰਦੇ ਨੇ ਸਾਰੀ ਰਾਤ, ਫਿਰ ਉਧਰ ਹੀ ਆ ਮੰਜਾ ਉਹਨਾਂ ਦਾ। ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ। ਤੂੰ ਕਿੱਥੇ ਵਗ ਗਿਆ ਸੀ ਬਾਪੂ? ਮੈਂ ਤਾਂ ਇੱਥੇ ਜੀ ਭਾਈ, ਮੈਨੂੰ ਤਾਂ ਖੰਘ ਜੀ ਹੋ ਰਹੀ ਸੀ, ਮੈਂ ਇੱਥੇ ਬੈਠਾ ਸੀ, ਮੈਨੂੰ ਤਾਂ ਉਧਰ ਜਾਣ ਹੀ ਨਹੀਂ ਦਿੰਦੇ, ਨਾ ਕੰਮ ਕਰਾਈ ਜਾਂਦੇ ਰਹਿੰਦੇ ਨੇ, ਕੁਝ ਨਹੀਂ ਕਰਦੇ। ਕਿਉਂ ਬਾਪੂ, ਪਸ਼ੂਆਂ 'ਚ ਮੰਜਾ ਡਾਹਤਾ, ਤੇਰਾ ਕੀ ਗੱਲ ਹੈ? ਮੈਨੂੰ ਤਾਂ ਉਧਰ ਵੜਨ ਹੀ ਨਹੀਂ ਦਿੰਦੇ, ਨਾ ਭਾਈ ਰੋਟੀ ਦਿੰਦੇ ਆ ਟਾਈਮ ਤੇ, ਨਾ ਕੁਛ ਹੋਰ, ਹੁਣ ਤਾਂ ਰੱਬ ਜੇ ਚੱਕ ਲੈ ਤਾਂ ਹੀ ਚੰਗਾ ਭਾਈ। ਲੈ ਬਾਪੂ ਸਾਰਾ ਕੁਛ ਤੇਰੇ ਨਾਂ ਗਾ, ਤੂੰ ਕਿਉਂ ਝੱਲਦਾ ਇਹਨਾਂ ਦੀਆਂ? ਕਿੱਥੇ ਭਾਈ, ਮੈਂ ਤਾਂ ਸਾਰਾ ਕੁਛ ਇਹਨਾਂ ਦੇ ਨਾਂ ਕਰਾਈ ਬੈਠਾ, ਪਹਿਲੀ ਹੱਥ ਵਢਾਈ ਬੈਠਾ, ਤਾਂ ਹੀ ਤਾਂ ਔਖਾ ਹੋਈ ਜਾਂਦਾ ਹੁਣ। ਫੇਰ ਵੀ ਇਹਨਾਂ ਦੀ ਗੱਲ ਗਲਤ ਹੈ, ਸਾਰੀ ਉਮਰ ਕਮਾਇਆ ਤਾਂ ਹੈ। ਹੋਰ ਚੱਲ ਕੋਈ ਨੀ, ਮੈਂ ਪੁੱਛਦੀ ਹਾਂ ਇਹਨਾਂ ਨੂੰ। ਲੈ ਇਹਨਾਂ ਨੇ ਜਮੀ ਹੱਦ ਪਾਈ ਪਈ ਆ, ਚੱਲ ਕੋਈ ਨੀ ਪੁੱਛਦੀ ਹਾਂ ਮੈਂ ਇਹਨਾਂ ਨੂੰ, ਆਉਣ ਦੇ ਕੇਰਾਂ। ਲੈ ਭੈਣੇ ਚਾਹ ਪੀ ਲਾ। ਲਓ ਜੀ ਚਾਹ। ਭਾਬੀ ਬਾਪੂ ਨੂੰ ਚਾਹ? ਬਾਪੂ ਨੂੰ ਚਾਹ ਨੂੰ ਕੀ ਹੋ ਗਈ, ਕਮਾਂਦਰੇ ਕਰਦਾ ਹੈਗਾ। ਹੈ ਭਾਬੀ।
ਇਹ ਸਾਡੀ ਚੰਗੀ ਗੱਲ ਨਹੀਂ ਹੈਗੀ। ਬਾਪੂ ਦਾ ਮੰਜਾ ਤੂੜੀ ਵਾਲ ਚੜਾ ਰੱਖਿਆ। ਬਾਪੂ ਕਹਿੰਦਾ ਸੀਗਾ ਵੀ ਨਾ ਤਾਂ ਮੈਨੂੰ ਟਾਈਮ ਨਾਲ ਰੋਟੀ ਦਿੰਦੇ ਨੇ ਨਾ ਚਾਹ ਪਾਣੀ ਦਿੰਦੇ ਆ। ਉਹੀ ਮਰੀ ਜਾਂਦਾ ਬਾਪੂ ਤਾਂ, ਕਿਉਂ ਨਹੀਂ ਦਿੰਦੇ? ਸਾਰਾ ਕੁਛ ਟਾਈਮ ਤੇ ਮਿਲਦਾ ਗਾ ਬਾਪੂ ਨੂੰ। ਲੈ ਕਮਾਲ ਕਰੀ ਜਾਂਦੀ ਆ, ਬਾਪੂ ਨੇ ਮੈਨੂੰ ਸਾਰਾ ਕੁਛ ਦੱਸਤਾ। ਬਾਪੂ ਥੋੜਾ ਝੂਠ ਬੋਲਦਾ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ? ਤੂੰ ਆਪਦੇ ਮੰਜੇ ਥੱਲੇ ਸੋਟੀ ਮਾਰ ਭੈਣੇ, ਤੂੰ ਆਪਦੀ ਸੱਸ ਨਾਲ ਕੀ ਕਰਦੀ ਆ? ਤੇਰੀ ਸੱਸ ਨੇ ਨੀ ਘਰ ਬੰਨਿਆ, ਤੂੰ ਉਹਦਾ ਮੰਜਾ ਤੂੜੀ ਵਾਲੇ ਚ ਡਾਤਾ? ਸ਼ਰਮ ਨੀ ਆਉਂਦੀ ਤੈਨੂੰ? ਦੱਸਿਆ ਸੀ ਮੈਨੂੰ ਬਾਈ ਨੇ ਫੋਨ ਕਰਕੇ ਸਾਰਾ ਕੁਛ ਵੀ ਕੀ ਕਰਤੂਤਾਂ ਕਰਦੀ ਆ ਤੂੰ। ਸਾਰਾ ਦਿਨ ਵਿਚਾਰੀ ਤੋਂ ਕੰਮ ਕਰਾਈ ਜਾਂਦੀ ਹੈਗੀ, ਗੋਹੇ ਕੂੜੇ ਦਾ ਕੀ ਰੋਟੀਆਂ ਦਾ ਕੀ, ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲੈ ਕੇ ਗਏ ਸੀ ਉਹ? ਉਹਦਾ ਕੀ ਆ, ਉਹ ਤਾਂ ਗੱਪ ਮਾਰਦਾ, ਮੈਨੂੰ ਪਤਾ ਵੀ ਮੇਰੇ ਨਾਲ ਕੀ ਬਣਦੀ ਹੈ, ਤੁਸੀਂ ਵੀ ਉਹਦੇ ਮਗਰ ਲੱਗ ਗਏ। ਮਗਰ ਨੀ ਲੱਗੇ ਅਮਨ, ਸਾਨੂੰ ਪਤਾ ਹੀ ਹੈ ਕੌਣ ਕਹੇ ਜਾ, ਤੇਰੇ ਸੁਭਾਅ ਦਾ ਵੀ ਪਤਾ ਤੇ ਉਹਨਾਂ ਦਾ ਵੀ ਪਤਾ ਹੈਗਾ। ਇੰਨੇ ਸਾਲ ਹੋ ਗਏ ਉਹਨਾਂ ਨੇ ਜਮਾ ਕਦੇ ਸਾਨੂੰ ਫੋਨ ਨੀ ਕਰੇ। ਕਰੇ ਜੀ, ਤੁਹਾਨੂੰ ਵੀ ਪਤਾ ਹੈਗਾ ਉਹਨਾਂ ਨੇ ਕਦੇ ਨੀ ਕੋਈ ਵੀ ਗੱਲ ਕੀਤੀ ਸਾਡੇ ਕੋਲੇ ਵੀ ਸਾਨੂੰ ਇੰਨਾ ਤੰਗ ਕਰਦੀ ਹੈ ਇਹ। ਹੁਣ ਜਦੋਂ ਅਗਲੇ ਦੇ ਸਿਰ ਦੇ ਉੱਤੋਂ ਦੀ ਪਾਣੀ ਉਹ ਹੋ ਗਿਆ, ਅਗਲੇ ਨੇ ਫੋਨ ਕਰਨਾ ਹੀ ਹੈ, ਫਿਰ ਤੈਨੂੰ ਕੀ ਕਰਨਾ ਹੈਗਾ? ਸ਼ੀਸ਼ੇ ਨੂੰ ਬਿਠਾ ਕੇ ਦੇਖੀ ਜਾਣ। ਹੁਣ ਭਾਬੀ ਮੈਨੂੰ ਪਤਾ ਲੱਗ ਗਿਆ ਵੀ ਆਪਦਿਆਂ ਦਾ ਦੁੱਖ ਕੀ ਹੁੰਦਾ ਗਾ। ਮੈਨੂੰ ਅਹਿਸਾਸ ਹੋ ਗਿਆ ਜਿੰਨਾ ਹੁਣ ਮੈਂ ਤੜਫਦੀ ਆ ਆਪਦੇ ਬਾਪੂ ਨੂੰ ਦੇਖ ਕੇ, ਓਨਾ ਹੀ ਕੁਲਦੀਪ ਤੜਫਦਾ ਹੋਊਗਾ। ਮੈਥੋਂ ਵਾਲੀ ਵੱਡੀ ਗਲਤੀ ਹੋ ਗਈ ਭਾਬੀ, ਮੈਂ ਮਾਫੀ ਦੇ ਲਾਇਕ ਨਹੀਂ, ਮੈਨੂੰ ਮਾਫ ਕਰ ਦੋ। ਮਾਫੀ ਮੈਥੋਂ ਨਾ ਮੰਗਾ ਮਨ, ਉਹਨਾਂ ਤੋਂ ਮੰਗੀ ਜਾ ਕੇ, ਠੀਕ ਹੈ? ਠੀਕ ਆ ਭਾਬੀ। ਹੁਣ ਪਤਾ ਲੱਗ ਗਿਆ ਵੀ ਆਪਦਿਆਂ ਦਾ ਦੁੱਖ ਕੀ ਹੁੰਦਾ। ਭਾਬੀ ਬਣ ਕੇ ਹੁਣ ਮੇਰੇ ਬਾਪੂ ਨੂੰ ਵਧੀਆ ਰੱਖਿਓ, ਮੈਂ ਆਪਣੀ ਸੱਸ ਨੂੰ ਫੁੱਲਾਂ ਵਾਂਗੂ ਰੱਖੋ, ਉਹਦੀ ਪੂਰੀ ਸੇਵਾ ਕਰਿਆ ਕਰੂੰਗੀ, ਕੋਈ ਕੰਮ ਨਹੀਂ ਕਰਨ ਦਿੰਦੀ। ਚੱਲ ਚੰਗੀ ਗੱਲ ਆ ਅਮਨ, ਤੂੰ ਇੰਨੇ ਕੁ ਨਾਲ ਸਮਝ ਗਈ ਹੈ, ਪਰ ਅਸੀਂ ਤੈਨੂੰ ਪਿਆਰ ਨਾਲ ਵੀ ਸਮਝਾ ਕੇ ਦੇਖਿਆ ਸੀ ਪਰ ਤੂੰ ਸਮਝੀ ਨਹੀਂ। ਇਹ ਤਾਂ ਬਾਈ ਅਸੀਂ ਡਰਾਮਾ ਕਰਿਆ ਸੀ ਤੈਨੂੰ ਸਮਝਾਉਣ ਵਾਸਤੇ, ਬਾਪੂ ਨੂੰ ਤਾਂ ਅਸੀਂ ਫੁੱਲਾਂ ਵਾਂਗੂ ਹੀ ਰੱਖਦੇ ਆ। ਚੱਲ ਬਾਈ ਇਹ ਤਾਂ ਬਾਲੀ ਵਧੀਆ ਗੱਲ ਆ ਜੇ ਤੁਸੀਂ ਬਾਪੂ ਨਾਲ ਬੁਰਾ ਸਲੂਕ ਨਹੀਂ ਕਰਦੇ। ਚੱਲ ਅਮਨ ਫਿਰ ਤੈਨੂੰ ਮੈਂ ਛੱਡ ਕੇ ਆਉਂਗੀ, ਠੀਕ ਹੈ? ਠੀਕ ਹੈ ਭਾਬੀ। ਹਾਂ ਅੱਜ ਦਾ ਦਿਨ ਰਹਿ, ਤੂੰ ਮੈਂ ਤੈਨੂੰ ਕੱਲ ਨੂੰ ਛੱਡ ਕੇ ਆਉਂਗੀ, ਠੀਕ ਹੈ? ਠੀਕ ਹੈ ਭਾਬੀ। ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਨੀ ਕਦੇ ਵੀ। ਨਾ ਨਾ ਭਾਬੀ ਇਸ ਤੋਂ ਬਾਅਦ ਨਹੀਂ ਕੋਈ ਗਲਤੀ ਕਰਦੀ। ਚੱਲ ਹੋਰ ਵਧੀਆ ਹੱਸਦੇ ਵੱਸਦੇ ਰਿਹਾ ਕਰੋ ਆਪਦੇ ਘਰੇ, ਹੋਰ ਲੜਾਈਆਂ ਪੜੀਆਂ ਚ ਕੁਛ ਨਹੀਂ ਹੈਗਾ ਵੀਰੋ। ਚਲੋ ਚੱਲ ਸੁਨੇਹਾ ਦੋ ਰੋਟੀਆਂ ਪਕਾ ਲਾਂਗੇ, ਖਾ ਲਾਂਗੇ ਮਾਂ ਪੁੱਤ ਆਵਣਗੀ। ਪੁੱਛਦੀ ਆ ਕੁਲਦੀਪ ਨੂੰ। ਬਸ ਘਰ ਦਾ ਟਾਈਮ ਹੋ ਗਿਆ, 5 ਵਜੇ ਪੌਣੇ 5 ਵਜੇ। ਹੋਰ ਪੁੱਤ ਬਣਾ ਲਈ ਸਬਜ਼ੀ? ਹਾਂ ਬਸ ਰਿੱਝ ਨਾਲ ਹੀ ਆ ਪੁੱਤ, ਬਣ ਜੂਗੀ ਹੁਣ। ਮੈਂ ਇਹ ਕਹਿੰਦੀ ਸੀ ਕੁਲਦੀਪ, ਮੈਂ ਕਿਹਾ ਕੱਲ੍ਹ ਤੜਕੇ ਦੀ ਗਈ ਹੈ, ਨਾ ਕੋਈ ਫੋਨ ਨਾ ਕੋਈ ਸੁੱਖਣਾ ਸੁਨੇਹਾ, ਕਿਤੇ ਹੋਰ ਹੀ ਕੁਛ ਕਰ ਦੇਣ। ਹੋਰ ਕੁਛ ਨਹੀਂ ਕਰਦੇ ਉਹ, ਮੈਂ ਭੈਣ ਨੂੰ ਕਰਤਾ ਦੀ ਫੋਨ ਜਾਂ ਸੁਰੀ ਤੇ। ਅੱਛਾ ਉਹ ਤਾਂ ਵਧੀਆ ਬੋਲੀ, ਬਸ ਤੁਹਾਡੀ ਸਾਰਾ ਕੁਛ ਨੂੰ। ਹਾਂ ਅੱਛਾ ਚੱਲ ਕੋਈ ਨਹੀਂ, ਕਹਿੰਦੀ ਮਾਂ ਪਿੱਜ਼ਾ ਸਮਝਾ ਦੂਗੀ ਭਾਈ, ਚੰਗੀ ਗੱਲ ਹੈ, ਕੁੜੀ ਤਾਂ ਉਹ ਸਿਆਣੀ ਆ, ਖਰ ਸਮਝਾ ਤਾਂ ਦੇਊਗੀ। ਹੋਰ ਹਾਂ ਜੇ ਵੇਲੇ ਬਹੁਤ ਜਵੜ ਗਈ ਆ ਪੀ ਆਜੂ। ਹਾਂ ਇਹ ਵੀ ਹੈ ਭਾਈ, ਆ ਨੀਰਾ ਨੂਰਾ ਕਰਤਾ ਉਧਰ ਲੋਟ। ਹਾਂ ਦਫਤਰ ਪਾਇਆ ਸੀਗਾ, ਬਸ ਆ ਜਾਊਂਗਾ, ਬਸ ਹੁਣ 10 ਮਿੰਟਾਂ ਨੂੰ। ਚੱਲ ਚੰਗਾ ਤੂੰ ਧਾਰ ਚੋਲੀ, ਮੈਂ 2 ਰੋਟੀਆਂ ਲਾ ਲੂੰ, ਹੋਰ ਸਬਜ਼ੀ ਬਣ ਜੂਗੀ, ਬੇੜਾ ਪੂਰਾ ਤਾਂ ਕਰਾਂਗੇ ਅੱਗੇ, ਕਿਹੜਾ ਆਪਾਂ ਨੂੰ ਉਹੀ ਲਾ ਕੇ ਖਵਾਉਂਦੀ ਹੈ, ਆਪ ਹੀ ਲਾ ਕੇ ਖਵਾਉਂਦੀਆਂ ਨੇ। ਉਹੀ ਤਾਂ ਗੱਲ ਹੈ, ਲੈ ਪੁੱਤ ਸੁਨੇਹਾ ਕੰਮ ਕਰਦਾ ਨਿਮੇੜ ਲੈ। ਆ ਗਏ? ਕੌਣ ਆ ਗਿਆ? ਪਤਾ ਨਹੀਂ ਵੀ ਆਣਾ ਜਾ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ, ਆ ਜਾ ਅਮਨ। ਬਾਈ ਛੇਤੀ ਆ ਗਈ ਅਮਨ, ਤਾਂ ਕਹਿੰਦੀ ਸੀ ਸਾਡੇ ਕਿਹੜਾ ਰੋਟੀ ਨਹੀਂ ਪੱਕਦੀ। ਠੀਕ ਠਾਕ ਸੀ ਸਾਰੇ? ਠੀਕ ਠਾਕ, ਬਸ ਵਧੀਆ ਵਧੀਆ, ਸਾਨੂੰ ਠੀਕ ਠਾਕ ਸਾਡਾ ਤਾਂ। ਨਾ ਹੁਣ ਠੀਕ ਹੀ ਰਹੋਗੇ, ਸਭ ਕੁਛ ਸਮਝਾ ਤਾ ਅਮਨ ਨੂੰ ਅਸੀਂ, ਕੋਈ ਗੱਲ ਨੀ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰਦੀ। ਚੱਲ ਵਧੀਆ ਕਰਿਆ ਪੁੱਤ, ਮੈਂ ਕਿਹਾ ਜੀ ਮੈਨੂੰ ਮਾਫ ਕਰ ਦੋ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਕੋਈ ਬੁਰਾ ਵਿਵਹਾਰ ਨਹੀਂ ਕਰਦੀ, ਤੁਹਾਨੂੰ ਫੁੱਲਾਂ ਵਾਂਗੂ ਰੱਖੂੰਗੀ, ਮੈਂ ਆਪੇ ਕੰਮ ਕਰ ਲਿਆ ਕਰੂੰਗੀ। ਚੱਲ ਪੁੱਤ ਠੀਕ ਹੈ, ਜੇ ਤੂੰ ਇੰਨਾ ਸਮਝ ਗਈ
ਤੈਨੂੰ ਇੰਨਾ ਸਾਹਸ ਹੋ ਗਿਆ, ਬਹੁਤ ਵਧੀਆ ਗੱਲ ਹੈ। ਚਲੋ ਕੋਈ ਗੱਲ ਨੀ, ਉਹਦਾ ਕਹਿੰਦੇ ਹੁੰਦੇ ਨੇ ਸੁਬਹ ਦਾ ਭੁੱਲਿਆ ਸ਼ਾਮ ਨੂੰ ਲੋਟ ਆਏ, ਹਾਂ ਭੁੱਲਿਆ ਨਾ ਕਹੀਏ, ਚੰਗੀ ਗੱਲ ਹੈ। ਨਹੀਂ ਬਾਈ ਤੁਹਾਡਾ ਤਾਂ ਕੋਈ ਕਸੂਰ ਨਹੀਂ ਸੀ, ਤੁਸੀਂ ਤਾਂ ਬਹੁਤ ਚਿਰ ਝੱਲ ਲਿਆ ਸੀ ਹਨਾ, ਜੇ ਤੁਸੀਂ ਪਹਿਲੀ ਦੱਸ ਦਿੰਦੇ ਸਾਨੂੰ ਇੰਨੀ ਗੱਲ ਵਿਗੜਦੀ ਨਹੀਂ ਸੀ। ਚੱਲ ਪੁੱਤ ਕੋਈ ਗੱਲ ਨੀ, ਤੇਰੀ ਵੀ ਬਹੁਤ ਸਿਆਣੀ ਗੱਲ ਹੈ ਜਿਹੜਾ ਤੂੰ ਇਹਨੂੰ ਸਮਝਾ ਲਿਆ। ਜਦੋਂ ਕਿਸੇ ਕੰਮ ਨੇ ਬਣਨਾ ਹੋਵੇ ਉਹਦੀ ਬਣਦਾ, ਗਾਹਾਂ ਨੂੰ ਅਮਨ ਸਿਆਣੀ ਰਹੀ, ਸਾਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਠੀਕ ਹੈ ਨਾ ਭਾਬੀ? ਹੁਣ ਕੋਈ ਲਾਂਭਾ ਨਹੀਂ ਆਊਗਾ ਸਾਨੂੰ, ਪਾਓ ਮਾਮਾ ਧੀਆਂ ਜੱਫੀ ਹੁਣ, ਹੋਰ ਮਾਮਾ ਧੀਆਂ ਵੜ ਕੇ ਰਿਹਾ ਕਰੋ ਵੀਰੇ। ਇਹ ਸੱਚੇ ਪਾਤਸ਼ਾਹ ਇਹੋ ਜਿਹਾ ਸਾਡੇ ਘਰ ਦਾ ਕਲੇਸ਼ ਮਿਟਿਆ, ਸਾਰੇ ਘਰਾਂ ਦਾ ਮਿਟੇ, ਸੱਚੇ ਪਾਤਸ਼ਾਹ ਸਾਰੇ ਘਰਾਂ ਚ ਸ਼ਾਂਤੀ ਰਹੇ, ਹੱਸਦੇ ਵੱਸਦੇ ਰਹਿਣ ਸਾਰੇ, ਹੱਸਦੇ ਵੱਸਦਿਆਂ ਚ ਹੀ ਬਰਕਤ ਹੁੰਦੀ ਆ ਘਰਾਂ ਚ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਲਾਮ ਆਦਾਬ, ਨਮਸਕਾਰ, ਤੁਸੀਂ ਜੁੜੇ ਸਾਂਝੇ ਪਰਿਵਾਰ ਦੇ ਨਾਲ। ਹੁਣ ਵਾਰੀ ਹੈ ਕਮੈਂਟ ਕਰਨ ਵਾਲੇ ਭਰਾਵਾਂ ਦੀ। ਬਲਰਾਜ ਸਿੰਘ, ਰਿਸ਼ਪਾਲ ਸਿੰਘ, ਸਿਮਰਨ ਸਿੰਘ, ਹਰਵੰਸ ਕਲਸੀ, ਹਰਪ੍ਰੀਤ ਸ਼ਰਮਾ, ਮਲਕੀਤ ਸਿੰਘ, ਵਿੱਕੀ ਬਰਾੜ, ਬਲਵਿੰਦਰ ਕੌਰ, ਇੰਦਰਜੀਤ ਕੌਰ, ਸੁਖਵਿੰਦਰ ਸਿੰਘ, ਦਲਜੀਤ ਜੇਤੀ, ਕੁਲਵਿੰਦਰ ਕੌਰ, ਜੈਸਮਿਨ ਵਿਰਕ, ਜਸਵੀਰ ਕੌਰ ਮੁੱਲੋਵਾਲ, ਬੇਅੰਤ ਸਿੰਘ, ਅਮਰਿੰਦਰ ਸਿੰਘ, ਰੁਪਿੰਦਰਜੀਤ ਸਿੰਘ, ਜਸਵੀਰ ਕੌਰ ਭਾਨੋ ਲੰਗਾ, ਸਾਹਿਬਜੋਤ ਸਿੰਘ ਬਰਨਾਲਾ, ਕਾਜਲ ਕੌਰ, ਵੀਰਪਾਲ ਬਰਾੜ, ਜਸਵਿੰਦਰ ਸਿੰਘ, ਸੁਖਦੀਪ ਸਿੰਘ ਗਿੱਲ, ਕਮਲਜੀਤ ਮੂਸਾਪੁਰ, ਹਰਦੇਵ ਸਿੰਘ, ਬਲਵੀਰ ਚੰਦ, ਰਮੇਸ਼ ਬੰਸਲ, ਦਿਲਸ਼ਾਦ ਖਾਨ, ਲਖਵਿੰਦਰ ਸਿੰਘ, ਡਿੰਪਲ ਰਾਣੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਇਸੇ ਤਰ੍ਹਾਂ ਸਾਂਝੇ ਪਰਿਵਾਰ ਦੇ ਨਾਲ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਕਰ ਲਓ ਸਬਸਕ੍ਰਾਈਬ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ ਜੀ।